दर तेरे ते खड़े सवाली खैर मेहर की पादादा नद सवाली रहमत करके अपने चरनी लादाता खैर मेहर की पादादा दर तेरे ते खड़े सवाली अपने चरणी ला दाता खैर मेहर दी पा दाता धर तेरे ते खड़े सवाली अपने चरनी ला दाता खैर मेहर दी पा दाता धर तेरे ते खड़े सवाली
अपने चरनी ला दाता खैर मेहर दी पा दाता तर तेरे ते खड़े सवाली चरनी भेट करन लई शरदा फुल लियाए हा लिखे पमती बूटा खैरा लिखे पमती बूटा खैरा लिखे पमती बूटा खैरा सिद्धू रहे ने गाता नदर सुवली रहमत करके अपने चरनी ला दाता खैर मेहर दी पा दाता अपने तेरे ते खड़े सवाली हो सतगुरु श्री गुरु ग्रंथ साहिब महाराज जी के पावन पवित्र दरबार में संगत रूप में जुड़ बैठे गुरु प्यार में समा मिले है रोजाना की तरह दोपहर के दीवार में कुछ समय लिए आप जी के दर्शन की दार करते हुए गुरमत के विचारों की सांझ रपी जाए आप जी की सेवा में सिख इतिहास का एक अलौकिक पन्ना क्योंकि पिछले दिन गुरुद्वारा साहब की मैनेजमेंट में भाई साहब भाई जसवीर सिंह होर ने मैं हुक्म करया सी कि ज्ञानी जी के सिख पंथ में नवाबी जी मिली है ये की कारण सर सिखा यह नवाबी क्यों दी गई ये पिछोकड़ के इतिहास नवाब कपूर सिंह का जिक्र असं पढ़ते सुनते हैं समय की सरकार वालों सिखा नवाबी देने के की कारण सन सरकार सिखा का समझौता करने वास्ते क्यों मजबूर हुई वो कहते सर ये प्रसंग जरूर सुनायो क्योंकि साढ़े 10 दिन बाकी ने इस करके मैं आज इस प्रसंग की भूमिका में आप जी नाल विचार चर्चा करने का मन बना गुरु कृपा करे इतिहास समुद्र हुंदा है यदि गहराई मापिया नहीं जा सकता आओ सब तो पहला मना की एकाग्रता लिए आप इस गल समझिए कि साथियों ने जो शब्द गायन किया जो कविता गायन की है वह मूल भाव की सी शब्दों में कहते हैं अलंकार करना तुम अक्सर जो गुरबाणी का कीर्तन सुन वास्ते जुड़ बैठते हो ना शब्द की आरंभता तो पहला गुरु का कीर्तन या श्लोक पढ़ता है कोई शब्द पढ़ता है तू लाइना पढ़ते हैं गुरबाणी उन्होंने आख्या जाता मंगलाचरण करना धार्मिक दुनिया में मंगलाचरण लाजमी किया जाता कोई भी धार्मिक ग्रंथ जो तुम देखोगे ना उन्हें भी मंगलाचरण तो ही रमता होंगी वो मंगलाचरण किया जाता इन आख्या जाता मंगलाचरण कोई गल कह तो पहला उसका मंगल कर लिया जो असं गुरु ग्रंथ साहिब महाराज बहुत ध्यान न पढ़ा जो असं रमता वेले आने एक ओंकार सतनाम करता पुरख तो जो जब तक पहुँचते हैं ना असं असल में जप है जो जपजी साहब की बाणी की आरंभता है उसे जपजी साहब आरंभ हो जाता है यह भी विद्वाना का एक अपना सिद्धांत है यह बाणी का नाम है लेकिन नाल खोसी भी सत तक भी असं इसको पढ़ते हैं यह गुरु ग्रंथ साहिब महाराज का मंगला चरण है धार्मिक दुनिया में मंगलाचरण जो अति जरूरी से किया जाता है जिन्हें भी धार्मिक लोग सन धार्मिक ग्रंथ उन्हों का मंगलाचरण जो पढ़ोगे ना लिखा होगा ते गुरु नानक देव महाराज तो पहला जो मंगलाचरण हुंदा सी ना धार्मिक दुनिया में वो जाते सिद्धि का हुंदा सी जां बुद्धि का हुंदा सी तुसीं उस तो पहला दा इतिहास पढ़ो कि जाते गणेश का मंगलाचरण किया जाता सी जां सरस्वती का किया जाता सी हुण इहनू हिंदू इतिहास नाल जोड़ के ना वेखो मैं जिहड़ी गल कहण लगा उहदे नुक्ते नूं समझो कि साडा धर्म की है
ਕਿਉਂਕਿ ਉਹ ਲੋਕ ਮੰਨਦੇ ਸਨ ਕਿ ਜਿਹੜਾ ਸਿੱਧੀ ਦਾਤਾ ਸਾਡੀਆਂ ਸਿੱਧੀਆਂ ਲੋੜਾਂ ਨੇ ਆ ਜਿਹੜੀਆਂ ਦੁਨਿਆਵੀ ਪਦਾਰਥ ਨੇ ਜਿਹਨੂੰ ਅਸੀਂ ਕਹਿੰਦੇ 9 ਨਿਧਾਂ 18 ਸਿੱਧਾਂ ਇਹ ਸਾਡੀਆਂ ਲੋੜਾਂ ਨੇ ਅਸੀਂ ਹਰ ਰੋਜ਼ ਇਹੀ ਮੰਗਦੇ ਹਾਂ ਨਾ ਆ ਜਿਹੜੇ ਦੁਨਿਆਵੀ ਪਦਾਰਥ ਨੇ ਉਹ ਲੋਕ ਜਿਹੜੇ ਉਦੋਂ ਧਰਮ ਦੀ ਦੁਨੀਆਂ ਦੇ ਕਾਬਜ਼ ਸਨ ਉਹ ਕਹਿੰਦੇ ਨੇ ਵੀ ਇਹ ਦਾਤਾਂ ਨੇ ਜਿਹੜੀਆਂ ਇਹ ਗਣੇਸ਼ ਬਖਸ਼ਿਸ਼ ਕਰਦੇ ਆ ਤੇ ਅੱਗੇ ਦੂਜੀ ਗੱਲ ਹੈ ਜਿਹੜਾ ਆਖਿਆ ਜਾਂਦਾ ਗਿਆਨ ਉਹ ਕਹਿੰਦੇ ਨੇ ਵੀ ਇਹ ਸਰਸਵਤੀ ਦੀ ਬਖਸ਼ਿਸ਼ ਕਰਦੇ ਜਿਹਦੇ ਤੁਸੀਂ ਕਵੀਆਂ ਦੀ ਕਵਿਤਾ ਪੜੋਗੇ ਸਰਸਵਤੀ ਸੰਗੀਤ ਦੀ ਦੁਨੀਆ ਵਿੱਚ ਸਰਸਵਤੀ ਦਾ ਜ਼ਿਕਰ ਹੁੰਦਾ ਜਿੰਨੇ ਵੀ ਲੋਕ ਕਰਦੇ ਸਨ ਕਿਉਂਕਿ ਬੰਦਾ ਕੇਵਲ ਪਾਉਣਾ ਹੀ ਨਹੀਂ ਚਾਹੁੰਦਾ ਵੀ ਮੈਨੂੰ ਮਿਲ ਜਾਇਆ ਗੱਲ ਉਹ ਜਾਣਨਾ ਵੀ ਚਾਹੁੰਦਾ ਵੀ ਇਹ ਗੱਲ ਕਿੱਥੋਂ ਸ਼ੁਰੂ ਹੋਈ ਕਿਵੇਂ ਸ਼ੁਰੂ ਹੋਈ ਕੌਣ ਦੇਣ ਵਾਲਾ ਅਸੀਂ ਰੱਬ ਦੇ ਸੰਬੰਧ ਵਿੱਚ ਵੀ ਆ ਜਿਹੜਾ ਹੁਣ ਅਸੀਂ ਜੁੜ ਬੈਠੇ ਹਾਂ ਨਾ ਅਸੀਂ ਕੇਵਲ ਸੁਣਨਾ ਹੀ ਨਹੀਂ ਚਾਹੁੰਦੇ ਜਾਣਨਾ ਵੀ ਚਾਹੁੰਦੇ ਵੀ ਅਸਲ ਵਿੱਚ ਹੈ ਕੀ ਇਹ ਮਨੁੱਖੀ ਸੁਭਾਅ ਦਾ ਹਿੱਸਾ ਹੈ ਉਹ ਦਰਿਆਵੀ ਦਾਤਾ ਵੀ ਚਾਹੁੰਦਾ ਹੈ ਤੇ ਨਾਲ ਨਾਲ ਇਹ ਦਾਤਾ ਕੌਣ ਦਿੰਦਾ ਹੈ ਕਿਵੇਂ ਦਿੰਦਾ ਹੈ ਕਿੰਨੀਆਂ ਦਿੰਦਾ ਹੈ ਇਹ ਗਿਆਨ ਵੀ ਪਾਉਣਾ ਚਾਹੁੰਦਾ ਹੈ ਤੇ ਗਿਆਨ ਲਈ ਮੰਗਲਾਚਰ ਕੀਤਾ ਜਾਂਦਾ ਸੀ ਸਰਸਵਤੀ ਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਨੂੰ ਮੂਲੋਂ ਰੱਦ ਕਰ ਦਿੱਤਾ ਉਹ ਕਹਿੰਦੇ ਨੇ ਵੀ ਜੇ ਇਹ ਚੀਜ਼ਾਂ ਰਿਤੀ ਤੇ ਸਿੱਧੀ ਇਹਨਾਂ ਤੋਂ ਮਿਲਦੀਆਂ ਨੇ ਫਿਰ ਤੇ ਰੱਬ ਤੋਂ ਵੱਡੀਆਂ ਹੁੰਦੀਆਂ ਰੱਬ ਤੋਂ ਵੱਡੀਆਂ ਹੁੰਦੀਆਂ ਜੇ ਇਹਨਾਂ ਕੋਲ ਦਾਤਾਂ ਮਿਲੀਆਂ ਨੇ ਫਿਰ ਰੱਬ ਦੀ ਪੂਜਾ ਦੀ ਕੀ ਲੋੜ ਹੈ ਦਾਤਾਂ ਦੇ ਇਹਨਾਂ ਕੋਲ ਮਿਲ ਗਈ ਤਰਕ ਹੈ ਇਹਦੇ ਵਿੱਚ ਇਸੇ ਕਰਕੇ ਜਦੋਂ ਗੁਰੂ ਸਾਹਿਬ ਨੇ ਮੰਗਲਾ ਚਰਨ ਰੱਬਿਆ ਨਾ ਤੋ ਇੱਕ ਦਾ ਕਿਉਂਕਿ ਪਰਮਾਤਮਾ ਦੁਨੀਆਂ ਵਿੱਚ ਜਿੱਤਿਆ ਉਦੋਂ ਹੀ ਸਭ ਕੁਝ ਮਿਲਦਾ ਇਸੇ ਕਰਕੇ ਗੁਰਬਾਣੀ ਵਿੱਚ ਉਸ ਇੱਕ ਦਾ ਮੰਗਲਾ ਚਰਨ ਹੁੰਦਾ ਹੈ ਗੱਲ ਇੱਕ ਓਅੰਕਾਰ ਤੋਂ ਸ਼ੁਰੂ ਹੁੰਦੀ ਹੈ ਇਹ ਬਿਲਕੁਲ ਬਹੁਤ ਵੱਡਾ ਇਨਕਲਾਬੀ ਫੈਸਲਾ ਸੀ ਗੁਰੂ ਸਾਹਿਬ ਦਾ ਤੇ ਆਓ ਫਿਰ ਉਸ ਇੱਕ ਦਾ ਮੰਗਲਾ ਚਰਨ ਕਰ ਲਈਏ ਉਸ ਇੱਕ ਨਾਲ ਆਪਣੀ ਬਿਰਤੀ ਨੂੰ ਜੋੜ ਲਈਏ ਜਿਹੜਾ ਸਿੱਧੀ ਦਾਤਾ ਵੀ ਹੈ ਤੇ ਜਿਹੜਾ ਬੁੱਧੀ ਦਾਤਾ ਵੀ ਹੈ ਉਹ ਪਰਮਾਤਮਾ ਸਿੱਧੀਆਂ ਵੀ ਬਖਸ਼ਿਸ਼ ਕਰਦਾ ਹੈ 9 ਨਿਧਾਂ 18 ਸਿੱਧਾ ਸਾਡੇ ਘਰ ਦੇ ਪਦਾਰਥ ਇਹ ਵੀ ਬਖਸ਼ਿਸ਼ ਕਰਦਾ ਹੈ ਤੇ ਉਹ ਪਰਮਾਤਮਾ ਗਿਆਨ ਵੀ ਬਖਸ਼ਿਸ਼ ਕਰਦਾ ਹੈ ਇਸੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਪੀ ਸਾਹਿਬ ਦਾ ਜਿਹੜਾ ਮੰਗਲਾ ਚਰਨ ਕੀਤਾ ਉਹ ਇੱਕ ਤੋਰਾ ਕੀਤਾ ਉਹ ਇੱਕ ਹੈ ਵਾਹਿਗੁਰੂ ਆਓ ਉਸ ਵਾਹਿਗੁਰੂ ਦਾ ਆਰਾਧਨਾ ਕਰੀਏ ਉਸ ਵਾਹਿਗੁਰੂ ਦਾ ਮੰਗਲ ਕਰੀਏ ਅਤੇ ਦੋ ਵਾਰੀ ਵਾਹਿਗੁਰੂ ਸ਼ਬਦ ਆਪਣੀ ਜ਼ੁਬਾਨ ਵਿੱਚੋਂ ਕਹਿ ਕੇ ਫਤਿਹ ਦੇ ਸਿਮਰਨ ਦੁਆਰਾ ਮਨ ਨੂੰ ਇਕਾਗਰ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਨਾਲ ਜੁੜ ਲਈਏ ਵਾਹਿਗੁਰੂ ਸ਼ਬਦ ਦਾ ਮੰਗਲਾ ਚਰਨ ਕਰਨ ਨਾਲ ਦੁਨਿਆਵੀ ਦਾਤਾਂ ਵੀ ਮਿਲ ਜਾਣਗੀਆਂ ਅਤੇ ਗਿਆਨ ਵੀ ਪ੍ਰਾਪਤ ਹੋ ਜਾਏਗਾ ਅਕਲ ਅਤੇ ਬੁੱਧੀ ਵੀ ਮਿਲ ਜਾਏਗੀ ਸਾਰੀ ਸੰਗਤ ਫਤਿਹ ਪ੍ਰਵਾਨ ਕਰੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸ ਦੀ ਵਿਚਾਰ ਕਰਦਾ ਆਪਾਂ ਇਸ ਥਾਂ ਤੋਂ ਸ਼ੁਰੂ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਪਿਛਲੇ ਦਿਨਾਂ ਵਿੱਚ ਆਪਾਂ ਸਰਹੰਦ ਦੀ ਫਤਿਹ ਦਾ ਜ਼ਿਕਰ ਪੜ੍ਹਿਆ ਜਦੋਂ ਸਰਹੰਦ ਉੱਤੇ ਸਿੱਖਾਂ ਦਾ ਰਾਜ ਸਥਾਪਿਤ ਹੋ ਗਿਆ ਬਹਾਦਰ ਸ਼ਾਹ ਇਸ ਰਾਜ ਨੂੰ ਖਤਮ ਕਰਨ ਵਾਸਤੇ ਪੰਜਾਬ ਦੀ ਧਰਤੀ ਵੱਲ ਤੇ ਬਾਬਾ ਬੰਦਾ ਸਿੰਘ ਬਹਾਦਰ ਕੁਛ ਸਮੇਂ ਵਾਸਤੇ ਲੋਹਗੜ੍ਹ ਕਿਲੇ ਵਿੱਚ ਚਲਾ ਜਾਂਦਾ ਹੈ ਜਿਹਨੂੰ ਪਹਿਲਾਂ ਮੁਖਲਸਗੜ੍ਹ ਵੀ ਕਿਹਾ ਜਾਂਦਾ ਹੈ ਸੋਮ ਨਦੀ ਇਹਦੇ ਪੈਰਾਂ ਵਿੱਚ ਵਗਦੀ ਉੱਪਰ ਕਿਲਾ ਹੈ ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੇ ਵੇਖਿਆ ਹੋਵੇ ਕਿੰਨੇ ਸਾਲ ਅਸੀਂ ਇਹਨੂੰ ਪੁੱਛਿਆ ਦੀ ਹੁਣ ਉਹਦੀ ਮੁੜ ਉਸਾਰੀ ਕੀਤੀ ਗਈ ਲੇਕਿਨ ਇੱਕ ਵਕਤ ਆਇਆ ਕਿ ਬਖਸ਼ੀ ਗੁਲਾਬ ਸਿੰਘ ਨੂੰ ਉਹ ਜੰਗ ਦੀ ਕਮਾਨ ਸੰਭਾਲ ਕੇ ਬਾਬਾ ਬੰਦਾ ਸਿੰਘ ਬਹਾਦਰ ਨਿਕਲ ਗਿਆ ਅੱਗੇ ਜਾ ਕੇ ਇਹਨੇ ਰਾਜ ਸਥਾਪਿਤ ਕਰਨ ਦਾ ਯਤਨ ਕੀਤਾ ਲੇਕਿਨ ਸਥਾਪਤੀ ਨਾ ਹੋ ਸਕੀ ਇੱਕ ਵਕਤ ਆਇਆ ਜਦੋਂ ਇਹਨੂੰ ਗ੍ਰਿਫ਼ਤਾਰ ਕੀਤਾ ਗਿਆ ਦਿੱਲੀ ਦੀ ਸਲਤਨਤ ਬਦਲ ਗਈ ਬਾਦਸ਼ਾਹ ਬ੍ਰਿਕਸੀਅਰ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਇਹ ਘਟਨਾ ਜਦੋਂ ਅਸੀਂ ਪੜ੍ਹਦੇ ਹਾਂ ਇਤਿਹਾਸ ਦੇ ਪੰਨਿਆਂ ਤੋਂ ਤੇ ਉਸ ਤੋਂ ਬਾਅਦ ਪੰਜਾਬ ਦੇ ਸਿੱਖ ਆਪਸ ਵਿੱਚ ਲੜਨੇ ਸ਼ੁਰੂ ਹੋ ਗਏ ਉਹਨੇ ਤਤ ਖਾਲਸਾ ਤੇ ਬੰਦਈ ਖਾਲਸਾ ਇਹਨਾਂ ਵਿੱਚ ਝਗੜਾ ਹੋ ਗਿਆ ਦੋ ਗਰੁੱਪ ਬਣ ਗਏ ਵਿਚਾਰ ਹਮੇਸ਼ਾ ਇੱਕੋ ਜਿਹੇ ਹੁੰਦੇ ਤਤ ਖਾਲਸਾ ਤੇ ਬੰਦਈ ਖਾਲਸਾ ਹੈ ਕਿ ਖਾਲਸੇ ਲੇਕਿਨ ਇਹਨਾਂ ਵਿੱਚ ਫਰਕ ਪੈ ਗਿਆ ਤੇ ਝਗੜਾ ਸੀ ਪ੍ਰਸ਼ਾਦਾ ਛਕਣ ਤੁਸੀਂ ਆਖੋਗੇ ਕਿ ਹਾਂਜੀ ਜੀ ਪ੍ਰਸ਼ਾਦਾ ਛਕਣ ਤੋਂ ਕੀ ਝਗੜਾ ਹੋ ਸਕਦਾ ਹੈ ਤੇ ਮੈਨੂੰ ਘਟਨਾ ਚੇਤੀ ਆਉਂਦੀ ਹੈ ਵੀ 1997 ਦੀ ਗੱਲ ਹੈ ਮੈਂ ਨਹੀਂ ਭੁੱਲਦਾ ਮੈਂ ਇੱਥੇ ਕੈਨੇਡਾ ਵਿੱਚ ਸਾਂ ਗੁਰੂ ਨਾਨਕ ਸਿੰਘ ਗੁਰਦੁਆਰੇ ਉੱਥੇ ਲੰਗਰ ਤੋਂ ਬਾਅਦ ਖੜਾ ਹੋ ਗਿਆ ਸੀ ਹੁਣ ਮੈਂ ਇਹਦਾ ਵਿਸਾਰ ਨਹੀਂ ਕਰਦਾ ਲੰਗਰ ਤੇ ਗੁਰੂ ਦਾ ਹੈ ਲੇਕਿਨ ਵਿਵਾਦ ਖੜਾ ਹੋਇਆ ਨਾ ਝਗੜਾ ਹੋਇਆ ਪਰਚੇ ਵੀ ਦਰਜ ਹੋਏ ਇਸੇ ਤਰੀਕੇ ਨਾਲ ਤਤ ਖਾਲਸਾ ਤੇ ਬਦਈ ਖਾਲਸੇ ਵਿੱਚ ਖਾਣ ਤੋਂ ਲੰਗਰ ਤੋਂ ਝਗੜਾ ਸ਼ੁਰੂ ਹੋ ਗਿਆ ਫਿਰ ਭਾਈ ਮਨੀ ਸਿੰਘ ਨੂੰ ਭੇਜਿਆ ਗਿਆ ਮਾਤਾ ਸੁੰਦਰ ਕੌਰ ਹੋਰਾਂ ਵੱਲੋਂ ਇਹ ਝਗੜਾ ਨਿਪਟਾਇਆ ਗਿਆ ਤੇ ਹੌਲੀ ਹੌਲੀ ਇਹਦੇ ਵਿੱਚੋਂ ਜਿਹੜਾ ਤਤ ਖਾਲਸਾ ਸੀ ਉਹ ਭਰ ਗਿਆ ਬਦਈ ਖਾਲਸਾ ਹੌਲੀ ਹੌਲੀ ਖਤਮ ਉਹਦਾ ਵਜੂਦ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ ਤਤ ਖਾਲਸਾ ਕੌਮ ਦੀ ਅਗਵਾਈ ਕਰ ਤੇ ਇਧਰੋਂ ਜ਼ਕਰੀਆ ਖਾਨ ਸੀ ਜਿਹੜਾ ਅਬਸਮਦ ਖਾਨ ਤੋਂ ਬਾਅਦ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਬਣ ਗਿਆ ਲਾਹੌਰ ਦਾ ਸੂਬੇਦਾਰ ਬਣ ਗਿਆ
ਤੇ ਦੀਵਾਨ ਲਖਪਤ ਰਾਏ ਆਪਾਂ ਕੱਲ ਦਿਨ ਦੇ ਦੀਵਾਨ ਨੂੰ ਵੀ ਜ਼ਿਕਰ ਕਰ ਰਹੇ ਸੀ ਦੀਵਾਨ ਲਖਪਤ ਰਾਏ ਉਹਦਾ ਦੀਵਾਨ ਹੈ ਤੇ ਉਹਨਾਂ ਨੇ ਜਦੋਂ ਨਿਰਦੋਸ਼ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕੀਤਾ ਨਾ ਸਿੱਖਾਂ ਦੇ ਮਨ ਵਿੱਚ ਉਹਨਾਂ ਪ੍ਰਤੀ ਬਗਾਵਤ ਪੈਦਾ ਹੋਈ ਡਾਕਟਰ ਗੰਡਾ ਸਿੰਘ ਬਹੁਤ ਵੱਡੇ ਵਿਦਵਾਨ ਨੇ ਉਹ ਕਹਿੰਦੇ ਵੀ ਜਦੋਂ ਨਿਰਦੋਸ਼ ਸਿੱਖਾਂ ਨੂੰ ਕਤਲ ਕੀਤਾ ਨਾ ਉਹਨਾਂ ਨੇ ਬਿਨਾਂ ਕਸੂਰ ਤੋਂ ਕਤਲ ਕੀਤਾ ਤੇ ਸਿੱਖਾਂ ਦੇ ਮਨ ਵਿੱਚ ਇਹਨਾਂ ਪ੍ਰਤੀ ਨਫ਼ਰਤ ਪੈਦਾ ਹੋਊਗੀ ਬਗਾਵਤ ਪੈਦਾ ਹੋਊਗੀ ਇਹਨਾਂ ਨੇ ਬਗਾਵਤ ਕਰਨੀ ਸ਼ੁਰੂ ਕਰ ਤੇ ਬਗਾਵਤ ਵਿੱਚ ਇੱਕ ਬਹੁਤ ਵੱਡੀ ਘਟਨਾ ਕਰਨ ਦੇ ਵਿੱਚ ਇਤਿਹਾਸਕ ਸਾਖੀ ਸਾਡੇ ਸਾਹਮਣੇ ਆਉਂਦੀ ਹੈ ਉਹ ਹੈ ਭਾਈ ਤਾਰਾ ਸਿੰਘ ਵਾਹ ਇਹਨੂੰ ਇਤਿਹਾਸ ਵਿੱਚ ਦੋ ਤਰੀਕਿਆਂ ਨਾਲ ਪੜ੍ਹਿਆ ਜਾਂਦਾ ਹੈ ਕੁਝ ਕਹਿੰਦੇ ਨੇ ਭਾਈ ਤਾਰਾ ਸਿੰਘ ਡਲਵਾ ਤੇ ਕੁਝ ਕਹਿੰਦੇ ਨੇ ਭਾਈ ਤਾਰਾ ਸਿੰਘ ਵਾਹ ਇਹਨਾਂ ਦੇ ਪਿਤਾ ਦਾ ਨਾਂ ਇਤਿਹਾਸ ਵਿੱਚ ਭਾਈ ਗੁਰਦਾਸ ਸਿੰਘ ਕਰਕੇ ਮਿਲਦਾ ਹੈ ਸਰਦਾਰ ਗੁਰਦਾਸ ਸਿੰਘ ਜਦੋਂ ਅਸੀਂ ਭਾਈ ਤਾਰਾ ਸਿੰਘ ਵਾਹ ਦਾ ਜਨਮ ਪੜ੍ਹਦੇ ਹਾਂ ਡਾਕਟਰ ਗੁਰਚਰਨ ਸਿੰਘ ਔਲਖ ਕਹਿੰਦਾ ਕਿ 1702 ਈਸਵੀ ਵਿੱਚ ਇਹਦਾ ਜਨਮ ਹੋਇਆ ਪਿਤਾ ਦਾ ਨਾਂ ਗੁਰਦਾਸ ਸਿੰਘ ਹੈ ਦੋ ਭਰਾ ਨੇ ਇੱਕ ਦਾ ਨਾਂ ਤਾਰਾ ਸਿੰਘ ਹੈ ਤੇ ਇੱਕ ਦਾ ਨਾਂ ਬਾਰਾ ਸਿੰਘ ਹੈ ਇੱਕ ਇਹਨਾਂ ਦੀ ਭੈਣ ਆ ਜਿਹਦਾ ਨਾਂ ਹੈ ਬੀਬੀ ਬਿਸਮ ਹੁਣ ਇਤਿਹਾਸਕਾਰਾਂ ਨੇ ਕਈ ਵਾਰੀ ਇਹ ਵੀ ਲਿਖਿਆ ਮੈਂ ਪੜ੍ਹਿਆ ਵੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਜੰਗ ਲੜਿਆ ਸੀ ਭਾਈ ਤਾਰਾ ਸਿੰਘ ਵਾਹ ਉਹਦੇ ਸੱਜੇ ਖੱਬੇ ਹੋ ਕੇ ਉਹਦੀ ਸੱਜੀ ਖੱਬੀ ਬਾਂਹ ਵੱਟ ਕੇ ਲੜਿਆ ਪਰ ਜੇ ਜਨਮ 1702 ਦਾ ਤੇ ਉਦੋਂ ਇਹਦੀ ਉਮਰ ਲੜਨ ਦੀ 1710 ਵਿੱਚ ਫਤਿਹ ਹੁੰਦੀ ਹੈ ਨਾ ਸਰਹੰਦ ਉਦੋਂ ਇਹਦੀ ਉਮਰ ਲੜਦੀ ਨਹੀਂ ਤੇ ਕੁਝ ਇਤਿਹਾਸ ਕਰੇ ਵੀ ਕਹਿੰਦੇ ਨੇ ਕਿ ਇਹਦੇ ਪਿਤਾ ਦਾ ਨਾਂ ਅਟਲ ਰਾਏ ਹੈ ਲੇਕਿਨ ਅੰਮ੍ਰਿਤ ਛਕਣ ਤੋਂ ਬਾਅਦ ਕਿਉਂਕਿ ਗੁਰਦਾਸ ਸਿੰਘ ਨੇ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛਕਿਆ ਉਹਨਾਂ ਦੇ ਜੀਵਨ ਕਾਲ ਵਿੱਚ ਛਕਿਆ ਤੇ ਉਹਦਾ ਨਾਂ ਗੁਰਦਾਸ ਸਿੰਘ ਬਣ ਗਿਆ ਹੁਣ ਤਾਰਾ ਸਿੰਘ ਬਾਅਦ ਦਲਵਾ ਤੇ ਬਾਂਹ ਇਹਦਾ ਆਪਾਂ ਨਿਖੇੜਾ ਕਰ ਲਈਏ ਅਤੇ ਬਾਂਹ ਪਿੰਡ ਮੇਰੀ ਜਾਣਕਾਰੀ ਮੁਤਾਬਕ ਤਰਨ ਤਾਰਨ ਜ਼ਿਲ੍ਹੇ ਵਿੱਚ ਪੜਤੀ ਦੇ ਨੇੜੇ ਹੀ ਨੂੰ ਵੇਖਿਆ ਜਾ ਸਕਦਾ ਕਿਸੇ ਵੇਲੇ ਜਿਹੜੀ ਕਸੂਰ ਤਹਿਸੀਲ ਸੀ ਨਾ ਕਸੂਰ ਹੁਣ ਉਹ ਪਾਕਿਸਤਾਨ ਵਿੱਚ ਚਲੀ ਗਈ ਉਹਦੇ ਪਿੰਡ ਸੰਸਾਰ ਦੇ ਤਿੰਨ ਨਾਂ ਨਾਲ ਇੱਕ ਜ਼ਿਕਰ ਹੋਏਗਾ ਨਸ਼ਹਿਰੇ ਦਾ ਜਦੋਂ ਭਾਈ ਤਾਰਾ ਸਿੰਘ ਬਾਂਹ ਦੇ ਜੀਵਨ ਨੂੰ ਪੜੋਗੇ ਉਹਦੇ ਵਿੱਚ ਨਸ਼ਹਿਰੇ ਦੇ ਚੌਧਰੀ ਦਾ ਜ਼ਿਕਰ ਹੋਵੇਗਾ ਹੁਣ ਨਸ਼ਹਿਰੇ ਬਾਰੇ ਵੀ ਦੋ ਰਾਵਾਂ ਨੇ ਬਹੁਤੇ ਇਤਿਹਾਸ ਕਹਿੰਦੇ ਨੇ ਕਿ ਨਸ਼ਹਿਰਾ ਪੰਨੂਆ ਲੇਕਿਨ ਇੱਕ ਨਸ਼ਹਿਰਾ ਜਿਹੜਾ ਮੇਰੀ ਜਾਣਕਾਰੀ ਦਾ ਕਿਉਂਕਿ ਜਾਣਕਾਰੀ ਦਾ ਕੋਈ ਵੀ ਅੰਤ ਨਹੀਂ ਹੁੰਦਾ ਹੋ ਸਕਦਾ ਤੁਹਾਡੇ ਕੋਲ ਮੇਰੇ ਨਾਲ ਜ਼ਿਆਦਾ ਜਾਣਕਾਰੀ ਕਈ ਬੰਦੇ ਲੋਕਲ ਉਸ ਏਰੀਏ ਦੇ ਰਹਿਣ ਵਾਲੇ ਇਹ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦਾ ਹੈ ਇਹਨੂੰ ਡਲ ਵਾਹ ਤੇ ਵਾਹ ਕਿਉਂ ਕਿਹਾ ਜਾਂਦਾ ਅਸਲ ਵਿੱਚ ਦੋਨੋਂ ਪਿੰਡ ਨੇ ਇੱਕ ਪਿੰਡ ਦਾ ਨਾਂ ਵਾਹ ਤੇ ਇੱਕ ਪਿੰਡ ਦਾ ਨਾਂ ਡਲ ਦੋਨਾਂ ਪਿੰਡਾਂ ਨੂੰ ਇਕੱਠਾ ਬੋਲਿਆ ਜਾਂਦਾ ਇਸ ਕਰਕੇ ਇਹਨੂੰ ਕਈ ਥਾਵਾਂ ਤੇ ਭਾਈ ਤਾਰਾ ਸਿੰਘ ਡਲ ਵਾਹ ਵੀ ਲਿਖਿਆ ਗਿਆ ਲੇਕਿਨ ਕਿਤੇ ਕਿਤੇ ਭਾਈ ਤਾਰਾ ਸਿੰਘ ਵਾਹ ਵੀ ਲਿਖਿਆ ਤੇ ਜਦੋਂ ਜੀ ਜੀਵਨੀ ਅਸੀਂ ਪੜ੍ਹਦੇ ਹਾਂ ਤੇ ਕਈ ਲੋਕ ਲਿਖਾ ਖਾ ਜਾਂਦੇ ਨੇ ਸ਼ਾਇਦ ਭਾਈ ਤਾਰੂ ਸਿੰਘ ਦਾ ਜ਼ਿਕਰ ਨਹੀਂ ਇਹ ਭਾਈ ਤਾਰੂ ਸਿੰਘ ਦਾ ਜ਼ਿਕਰ ਨਹੀਂ ਇਹਦੀ ਸ਼ਹਾਦਤ ਜਦੋਂ ਪੜਾੜੇ ਪਿੰਡ ਦਾ ਜ਼ਿਕਰ ਹੁੰਦਾ ਹੈ ਉੱਥੇ ਭਾਈ ਤਾਰੂ ਸਿੰਘ ਦੀ ਇੱਕ ਗੱਲ ਜੁੜਦੀ ਹੈ ਕਿ ਜਦੋਂ ਤਾਰੂ ਸਿੰਘ ਨੂੰ ਅੱਗੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਨਾ ਤੇ ਪੜਾੜੇ ਦੇ ਸਿੰਘਾਂ ਨੇ ਉਹਨੂੰ ਰਿਹਾਅ ਕਰਾਉਣ ਦਾ ਯਤਨ ਵੀ ਕੀਤਾ ਗੱਲ ਮੇਰੀ ਲੰਬੀ ਨਾ ਹੋ ਜਾਏ ਕਿਉਂਕਿ ਆਪਾਂ ਭਾਈ ਤਾਰਾ ਸਿੰਘ ਬਾਅਦ ਦੇ ਜੀਵਨ ਨੂੰ ਸਮਝਣ ਦਾ ਯਤਨ ਕਰਨਾ ਕਿ ਇਹਦਾ ਕਰਨੀ ਨਾਮਾ ਜਿਹੜਾ ਅਸੀਂ ਪੜ੍ਹਦੇ ਹਾਂ ਇਤਿਹਾਸ ਵਿੱਚ ਬੜਾ ਸੂਰਮਾ ਸਿੱਖ ਵਾਲਾ ਮਰਦ ਮਨੁੱਖ ਹੈ ਬੜੇ ਜਿਗਰੇ ਵਾਲਾ ਬੰਦਾ ਹੈ ਜਦੋਂ ਉਦੋਂ ਪੰਜਾਬ ਦੇ ਵਿੱਚ ਤੱਤੀਆਂ ਹਵਾਵਾਂ ਚੱਲਦੀਆਂ ਸਨ ਉਦੋਂ ਵੀ ਇਹ ਜਿਗਰੇ ਨਾਲ ਆਪਣੇ ਨਗਰ ਵਿੱਚ ਰਿਹਾ ਇਹਨੇ ਨਗਰ ਨਹੀਂ ਛੱਡਿਆ ਆਪਣੇ ਖੇਤਾਂ ਵਿੱਚ ਜਾ ਕੇ ਇਹਨੇ ਇੱਕ ਡੇਰਾ ਬਣਾ ਲਿਆ ਗੁਰਦੁਆਰਾ ਕਹਿ ਲਈ ਬਣਾ ਲਿਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਿਰੰਤਰ ਬਾਣੀ ਦਾ ਪ੍ਰਵਾਹ ਚੱਲਦਾ ਤੇ ਲੰਗਰ ਚੱਲਦਾ ਤੇ ਆਪ ਰਾਤ ਰਾਤ ਤੇ ਜਾ ਕੇ ਲੰਗਰ ਜਿਹੜੇ ਤਤ ਖਾਲਸੇ ਦੇ ਸਿੱਖ ਨੇ ਨਾ ਜਿਹੜੇ ਜੱਗੀ ਸਿੰਘ ਉਹਨਾਂ ਨੂੰ ਜਾ ਕੇ ਜੰਗਲਾਂ ਵਿੱਚ ਪ੍ਰਸ਼ਾਦਾ ਪਾਣੀ ਪਹੁੰਚਾ ਕੇ ਆਉਂਦਾ ਹਕੂਮਤ ਜਿਹਨਾਂ ਦਾ ਸ਼ਿਕਾਰ ਕਰਦੀ ਹੈ ਤੇ ਮੈਂ ਡਲਵਾ ਨੂੰ ਇੱਕ ਵਾਰੀ ਫਿਰ ਕਲੀਅਰ ਕਰਦੇ ਹਾਂ ਜਦੋਂ ਅਸੀਂ ਕਈ ਪਿੰਡਾਂ ਨੂੰ ਬੋਲਦੇ ਹਾਂ ਤੇ ਕਈ ਪਿੰਡਾਂ ਨੂੰ ਇਕੱਠੇ ਬੋਲਿਆ ਜਾਂਦਾ ਇਸ ਕਰਕੇ ਇਹਨਾਂ ਨੂੰ ਕਿਤੇ ਡਲਵਾ ਤੇ ਕਿਤੇ ਬਾਹ ਹੁਣ ਮੈਂ ਕਈ ਵਾਰ ਵੇਖਦਾ ਕਿ ਰਾਏਕੋਟ ਨੇੜੇ ਦਾ ਇੱਕ ਪਿੰਡ ਹੈ ਲੰਮਾ ਜਟਪੁਰਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਅਸਲ ਵਿੱਚ ਦੋਨੋਂ ਪਿੰਡ ਨੇ ਲੰਮਾ ਪਿੰਡ ਆਡਾ ਤੇ ਜਟਪੁਰਾ ਆਡਾ ਲੇਕਿਨ ਉਹਨੂੰ ਬੋਲਿਆ ਇਕੱਠਾ ਜਾਂਦਾ ਲੰਮਾ ਜਟਪੁਰਾ ਜਗਰਾਵਾ ਏਰੀਏ ਦਾ ਇੱਕ ਪਿੰਡ ਮੇਰੇ ਕਲਗੀ ਵਾਲੇ ਪਾਤਸ਼ਾਹ ਦਾ ਮੁਬਾਰਕ ਚਰਨ ਪਾਠ ਤੋਂ ਪਵਿੱਤਰ ਕੀਤਾ ਨਗਰ ਹੈ ਹੋ ਸਕਦਾ ਤੁਹਾਡੇ ਵਿੱਚ ਉੱਥੇ ਦਾ ਪੁਰਾਣ ਬਾਹਰ ਇਹ ਉਹ ਦੋ ਪਿੰਡ ਇਕੱਠੇ ਜਿਹੜੇ ਬੋਲੇ ਜਾਂਦੇ ਨੇ ਡਲ ਤੇ ਬਾਹ ਉਹਨਾਂ ਵਿੱਚ ਭਾਈ ਤਾਰਾ ਸਿੰਘ ਵਾਹ ਰਹਿੰਦਾ ਆਓ ਇਹਦੇ ਪਿਛੋਕੜ ਨੂੰ ਸਮਝੀਏ ਇਹ ਕਿਹੋ ਜਿਹਾ ਗੁਰਮੁਖ ਹੈ ਇਹ ਕਿੰਨਾ ਪੁਜਨੀਕ ਹੈ ਇਹਦੇ ਜੀਵਨ ਦੀ ਕਹਾਣੀ ਦੇ ਮੁੱਢਲੇ ਤੱਥ ਤਰਲੋਚਨ ਸਿੰਘ ਭਗਤੀ ਦਾ ਅਕਾਲੀ ਜਗ੍ਹਾ ਆਪ ਜੀ ਦੀ ਸੇਵਾ ਤੇ ਕਿਉਂ ਕਹਿ ਲਓ
ਭਾਈ ਤਾਰਾ ਸਿੰਘ ਜੀ ਪੂਰਾ ਗੁਰਮੁਖ ਦੇ ਕੇ ਇਨਸਾਨ ਪਿੰਡੋਵਾਲ ਵੱਲ ਇਸ ਦੀ ਜੋ ਖੇਤ ਸੀ ਭਾਈ ਪਿੰਡੋਵਾਲ ਵੱਲ ਵਾਰ ਵੱਲ ਇਸ ਦੇ ਜੋ ਖੇਤ ਸੀ ਉਹਦੇ ਵਿੱਚ ਸੀ ਗੁਰੂ ਦਾ ਅਸਥਾਨ ਪਿੰਡੋਵਾਲ ਵੱਲ ਇਸ ਦੇ ਜੋ ਖੇਤ ਸੀ ਉਹਦੇ ਵਿੱਚ ਸੀ ਗੁਰੂ ਦਾ ਅਸਥਾਨ ਪਿੰਡੋਵਾਲ ਵੱਲ ਇਸ ਦੇ ਜੋ ਖੇਤ ਸੀ ਪਿੰਡੋਵਾਲ ਵੱਲ
ਨਾਲ ਤਾਰਾ ਸਿੰਘ ਨੇ ਤੇ ਕਭਾਕ ਫਤ ਕੀਤੇ ਸੀ ਮੈਦਾਨ ਬਾਬਾ ਬੰਦਾ ਸਿੰਘ ਨਾਲ ਤਾਰਾ ਸਿੰਘ ਨੇ ਤੇ ਕਭਾਕ ਫਤ ਕੀਤੇ ਸੀ ਮੈਦਾਨ ਗੁਰਮੁਖੀ ਲਿਪੀ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਲਿਖਤ ਰੂਪ ਵਿੱਚ ਮਿਲਦੀ ਹੈ। ਇਹਦੇ ਲਿਪੀ ਦੇ ਕਈ ਭੇਦ ਨੇ ਤੇ ਪੰਜਾਬੀ ਭਾਸ਼ਾ ਨੂੰ ਚਾਰ ਤਰੀਕਿਆਂ ਨਾਲ ਅਸੀਂ ਵੇਖ ਸਕਦੇ ਹਾਂ। ਫਿਰ ਕਿਸੇ ਦਿਨ ਜੇ ਸਮਾਂ ਮਿਲਿਆ ਕਿਸੇ ਪ੍ਰਸੰਗ ਨਾਲ ਇਹ ਗੱਲ ਨੇੜੇ ਢੁੱਕਦੀ ਹੋਈ ਮੈਂ ਜ਼ਿਕਰ ਕਰਾਂਗਾ, ਕਿਉਂਕਿ ਜੇ ਗੁਰਬਾਣੀ ਨਾਲ ਜੁੜੇ ਰਹਿਣਾ ਤੇ ਸਾਨੂੰ ਪੰਜਾਬੀ ਭਾਸ਼ਾ ਦਾ ਵੀ ਖਿਆਲ ਰੱਖਣਾ ਪਏਗਾ। ਜੇ ਪੰਜਾਬੀ ਸਾਡੇ ਕੋਲ ਗੁਆਚ ਗਈ, ਇੱਥੇ ਪ੍ਰੋਬਲਮ ਸਭ ਤੋਂ ਵੱਡੀ ਇਹੀ ਹੈ ਨਾ ਵੀ ਬੱਚਿਆਂ ਕੋਲੋਂ ਪੰਜਾਬੀ ਗੁਆਚਦੀ ਹੈ, ਸਾਡੇ ਬੱਚਿਆਂ ਕੋਲੋਂ ਪੰਜਾਬੀ ਭਾਸ਼ਾ ਗੁਆਚ ਰਹੀ ਹੈ, ਕਿਉਂਕਿ ਜਿਹੜੇ ਮੁਲਕ ਵਿੱਚ ਰਹਿੰਦੇ ਹੋ ਤੁਹਾਨੂੰ ਉਹ ਭਾਸ਼ਾ ਅਡੋਪਟ ਕਰਨੀ ਪੈ ਗਈ, ਉਹ ਭਾਸ਼ਾ ਨੂੰ ਬੋਲਣਾ ਪਏਗਾ। ਇੱਥੋਂ ਦੀ ਲੋੜ ਹੈ, ਇੰਟਰਨੈਸ਼ਨਲ ਲੈਂਗੁਏਜ ਹੈ। ਮੈਂ ਅੰਗਰੇਜ਼ੀ ਦਾ ਵਿਰੋਧੀ ਨਹੀਂ, ਅੰਗਰੇਜ਼ੀ ਬਿਲਕੁਲ ਅਤਿਅੰਤ ਜ਼ਰੂਰੀ ਹੈ, ਅੰਗਰੇਜ਼ੀ ਤੋਂ ਬਿਨਾਂ ਤੁਸੀਂ ਇਹਨਾਂ ਮੁਲਕਾਂ ਵਿੱਚ ਵੈਲ ਸੈਟਲ ਨਹੀਂ ਹੋ ਸਕਦੇ। ਲੇਕਿਨ ਨਾਲ ਨਾਲ ਅਸੀਂ ਸਥਾਪਿਤ ਹੋ ਜਾਣਾ, ਪਰ ਕੀ ਅਸੀਂ ਆਪਣੇ ਗੁਰੂ ਨੂੰ ਟੁੱਟਣਾ ਤਾਂ ਨਹੀਂ। ਸਾਨੂੰ ਭਾਵ ਹੈ, ਅਸੀਂ ਤੋਂ ਭਾਵ ਹੈ ਆਉਣ ਵਾਲੇ, ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ, ਅੱਜ ਜੋ ਕੁਝ ਅਸੀਂ ਕਰ ਰਹੇ ਹਾਂ ਇਹਦੇ ਪਿੱਛੇ ਸੋਚਦੇ ਹੈ ਨਾ ਵੀ ਸਾਡੇ ਬੱਚੇ ਵੀ ਸਾਡੇ ਧਰਮ ਨਾਲ ਜੁੜੇ ਰਹਿਣ। ਤੇ ਜੇ ਉਹਨਾਂ ਕੋਲ ਪੰਜਾਬੀ ਭਾਸ਼ਾ ਗੁਆਚ ਗਈ ਤੇ ਉਹਨਾਂ ਕੋਲ ਗੁਰਬਾਣੀ ਦਾ ਸ਼ੁੱਧ ਅਚਾਰ ਵੀ ਗੁਆਚ ਜਾਂਦਾ, ਕਿਉਂਕਿ ਰੋਮਨ ਭਾਸ਼ਾ ਵਿੱਚ ਜਦੋਂ ਤੁਸੀਂ ਲਿਖੋਗੇ ਗੁਰਬਾਣੀ ਦਾ ਸ਼ੁੱਧ ਅਚਾਰ ਕਦੇ ਨਹੀਂ। ਇੱਥੇ ਗੁਰਮੁਖੀ ਲਿਪੀ ਵਿੱਚ ਵੀ ਉਚਾਰਨ ਦੇ ਮਤਭੇਦ ਸਾਡੇ ਸਾਹਮਣੇ ਆਉਂਦੇ ਨੇ, ਰੋਮਨ ਭਾਸ਼ਾ ਵਿੱਚ ਤੇ ਪੜ੍ਹੇ ਨਹੀਂ ਜਾ ਸਕਦੇ। ਕੁਝ ਸ਼ਬਦ ਹੋਣਗੇ ਜਿਹੜੇ ਠੀਕ ਤਰੀਕੇ ਨਾਲ ਬੋਲੇ ਜਾਣਗੇ, ਲੇਕਿਨ ਰੋਮਨ ਭਾਸ਼ਾ ਵਿੱਚ ਠੀਕ ਤਰੀਕੇ ਨਾਲ ਇਹ ਗੁਰਬਾਣੀ ਦਾ ਉਚਾਰ ਨਹੀਂ ਹੋ ਸਕਦਾ। ਮੈਂ ਜ਼ਿਕਰ ਕਰ ਰਿਹਾ ਸੀ ਕਿ ਇਹਦਾ ਬੁੱਟਰ ਖਾਨਦਾਨ ਹੈ। ਹੁਣ ਇੱਥੇ ਇਹਨਾਂ ਮੁਲਕਾਂ ਵਿੱਚ ਵੇਖੋ ਤੇ ਸਭ ਤੋਂ ਪਹਿਲਾਂ ਜਿਹੜਾ ਲੈਂਦੇ ਨੇ ਫਸਟ ਨੇਮ ਤੁਹਾਡਾ ਕੀ ਹੈ ਤੇ ਉੱਥੇ ਗੋਦ ਲਿਖਿਆ ਜਾਂਦਾ। ਆਪਾਂ ਫਸਟ ਨੇਮ ਜਿਹੜਾ ਮਾਂ ਬਾਪ ਰੱਖਦੇ ਨੇ ਇਹ ਉਹਨੂੰ ਆਪਣਾ ਨਾਮ ਰੱਖਦੇ ਨੇ, ਸਰਨੇਮ ਜਿਹੜਾ ਹੈ ਸਭ ਤੋਂ ਪਹਿਲਾਂ ਉਹ ਰੱਖਦੇ ਨੇ, ਪਹਿਚਾਣ ਜਿਹੜਾ ਤੁਹਾਡੇ ਪੂਰੇ ਖਾਨਦਾਨ ਦਾ, ਜਿਹੜਾ ਤੁਹਾਡੇ ਸਾਰੇ ਪਰਿਵਾਰ ਦਾ ਜਿਹਨੂੰ ਕਿਹਾ ਜਾਂਦਾ। ਤੇ ਆਹ ਜਿਹੜਾ ਲੰਗਰ ਦਾ ਮੈਂ ਜ਼ਿਕਰ ਕੀਤਾ ਉਹਦੇ ਵਿੱਚ ਪੱਤੀ ਹੈ ਹੇਮੇ ਕੀ,
ਬਾਬ ਪਿੰਡ ਵਿੱਚ ਹਿੰਮੇ ਕੀ ਜਿਹੜੀ ਪੱਤੀ ਹੈ ਉਹਦੇ ਵਿੱਚ ਇਹ ਪਰਿਵਾਰ ਸਾਰੇ ਰਹਿੰਦੇ ਨੇ ਅਤੇ ਉਹਦੇ ਵਿੱਚੋਂ ਭਾਈ ਤਾਰਾ ਸਿੰਘ ਮਾਨ ਦਾ ਜ਼ਿਕਰ ਆਪਾਂ ਦਿੰਦੇ ਹਾਂ। ਹੁਣ ਕਵਿਤਾ ਜਿਹੜੀ ਤੁਸੀਂ ਸਰਪਣ ਕੀਤੀ ਇਹਦੇ ਵਿੱਚ ਇਹਦੇ ਗੁਣ ਆਏ ਨੇ ਕਿ ਸੂਰਬੀਰ ਵੀ ਬਹੁਤ ਵੱਡਾ ਅਤੇ ਨਾਲ ਨਾਲ ਇਹ ਨੀਤੀਵਾਨ ਹੈ। ਇਹਨੂੰ ਪਤਾ ਵੀ ਕੀ ਕਰਨਾ, ਕਿਹੜੇ ਵਕਤ ਕੀ ਕਰਨਾ। ਸਾਰੇ ਬੰਦਿਆਂ ਨੂੰ ਰੱਬ ਇੱਕੋ ਗੁਣ ਨਹੀਂ ਦਿੰਦਾ ਵੀ ਸਾਰੇ ਗੁਣ ਇੱਕੋ ਬੰਦੇ ਵਿੱਚ ਪਾ ਦੇਵੇ, ਕਿਸੇ ਵਿੱਚ ਕੋਈ ਗੁਣ ਹੁੰਦਾ ਕਿਸੇ ਵਿੱਚ ਕੋਈ ਨਹੀਂ। ਕੋਈ ਨੀਤੀਵਾਨ ਕਿਉਂਕਿ ਕੌਮ ਦੀ ਚੜ੍ਹਦੀ ਕਲਾ ਵਾਸਤੇ ਜਾਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਨੀਤੀਵਾਨ ਹੋਣਾ ਜ਼ਰੂਰੀ ਹੈ ਕਿ ਕਿਹੜੇ ਵਕਤ 'ਤੇ ਕਿਹੜਾ ਫੈਸਲਾ। ਤੁਹਾਡਾ ਇੱਕੋ ਹੀ ਸੁਭਾਅ, ਜਿਹੜਾ ਮੰਨ ਲਓ ਵੀ ਤੁਸੀਂ ਬੜੇ ਸਖ਼ਤ ਸੁਭਾਅ ਦੇ, ਸਖ਼ਤ ਸੁਭਾਅ ਹਮੇਸ਼ਾ ਕੰਮ ਨਹੀਂ ਆਉਂਦਾ, ਕਿਤੇ ਕਿਤੇ ਤੁਹਾਨੂੰ ਆਪਣਾ ਸੁਭਾਅ ਹੈ ਜਿਹੜਾ ਤਬਦੀਲ ਕਰਕੇ ਨਰਮ ਹੋਣਾ ਪਏਗਾ, ਇਹ ਨੀਤੀ ਹੈ। ਕੁਝ ਕੰਮ ਨੇ ਜਿਹੜੇ ਉਹ ਸਖ਼ਤ ਸੁਭਾਅ ਨਾਲ ਠੀਕ ਹੁੰਦੇ ਨੇ ਪਰਿਵਾਰ ਵਿੱਚ, ਲੇਕਿਨ ਕੁਝ ਕੰਮ ਹੁੰਦੇ ਨੇ ਬੱਚੇ ਸਖਤੀ ਨਾਲ ਵਿਗੜ ਵੀ ਜਾਂਦੇ। ਹੁਣ ਆਪਣੇ ਘਰਾਂ ਦਾ ਪ੍ਰਮਾਣ ਲਈਏ, ਕਿਸੇ ਘਰ ਦੇ ਬੱਚੇ ਸਖਤੀ ਨੇ ਵਿਗਾੜ ਦਿੱਤੇ, ਕਿਸੇ ਘਰ ਦੇ ਬੱਚੇ ਨਰਮੀ ਨੇ ਵਿਗਾੜ ਦਿੱਤੇ। ਜਿਸ ਘਰ ਦੇ ਬੱਚੇ ਵਿਗੜ ਜਾਣ ਨਾ ਪਰਮਾਤਮਾ ਕਿਰਪਾ ਕਰੇ ਕਿਸੇ ਦਾ ਬੱਚਾ ਵਿਗੜੇ ਨਾ, ਗਲਤ ਰਸਤੇ 'ਤੇ ਨਾ ਪਵੇ, ਕਿਉਂਕਿ ਉਹਨਾਂ 'ਤੇ ਸਾਡੇ ਪਰਿਵਾਰ ਦਾ ਭਵਿੱਖ ਡਿਪੈਂਡ ਕਰਦਾ ਹੁੰਦਾ। ਕਿਸੇ ਘਰ ਦਾ ਵੀ ਬੱਚਾ ਮਾੜੇ ਰਸਤੇ 'ਤੇ ਨਾ ਤੁਰੇ, ਕਿਉਂਕਿ ਜਦੋਂ ਬੱਚੇ ਗਲਤ ਰਸਤੇ 'ਤੇ ਤੁਰਦੇ ਨੇ ਅਤੇ ਮਾਂ ਬਾਪ ਦੇ ਦਿਲ 'ਤੇ ਕੀ ਬੀਤੀ ਹੈ ਇਹ ਕੇਵਲ ਉਹ ਜਾਣਦੇ ਨੇ ਜਿਨ੍ਹਾਂ ਦੀ ਔਲਾਦ ਗੁਮਰਾਹ ਹੁੰਦੀ ਹੈ। ਪਰ ਜਿਨ੍ਹਾਂ ਦੇ ਬੱਚੇ ਕਈ ਵਾਰੀ ਵਿਗੜ ਜਾਂਦੇ ਨੇ ਸਮਾਜ ਵਿੱਚ, ਤੁਹਾਡੇ ਮੇਰੇ ਵਰਗੇ ਬੰਦੇ ਕਹਿੰਦੇ ਨੇ ਵੀ ਵਿਗੜਨਾ ਹੀ ਸੀ, ਇਹਨੇ ਤਾਂ ਸਖਤੀ ਬਹੁਤ ਕੀਤੀ ਹੈ ਅਤੇ ਕੁਸਕਣ ਨਹੀਂ ਸੀ ਦਿੰਦਾ, ਇਹ ਤਾਂ ਬੋਲਣ ਨਹੀਂ ਸੀ ਦਿੰਦਾ, ਸਾਹ ਨਹੀਂ ਸੀ ਕੱਢਣ ਦਿੰਦਾ, ਤਾਂ ਵਿਗੜ ਗਏ। ਹੁਣ ਕਈ ਘਰਾਂ ਦੇ ਬੱਚੇ ਇਸ ਕਰਕੇ ਵਿਗੜ ਗਏ ਵੀ ਉਹਨਾਂ ਨੇ ਬੱਚਿਆਂ ਨੂੰ ਲਾਡ ਬਹੁਤ ਕੀਤਾ, ਪਿਆਰੇ ਬਹੁਤ ਰੱਚੇ, ਪਿਆਰੇ ਬਹੁਤ ਰੱਖੇ ਘੂਰੇ ਨਹੀਂ, ਅਤੇ ਤੇਰੇ ਮੇਰੇ ਵਰਗੇ ਤੁਹਾਡੇ ਮੇਰੇ ਵਰਗੇ ਫਿਰ ਕਹਿ ਦਿੰਦੇ ਨੇ ਵੀ ਵਿਗੜਨੇ ਸੀ ਇਹਨੇ ਤਾਂ ਲਾਡਲੇ ਬਹੁਤ ਰੱਖੇ। ਬੱਚੇ ਨੂੰ ਮਾੜੀ ਮੋਟੀ ਸਖਤੀ ਵੀ ਕਰਨੀ ਚਾਹੀਦੀ। ਮੈਂ ਨੀਚੀ ਦੀ ਗੱਲ ਸਮਝਾਉਣ ਲੱਗਾ, ਕਿਹੜੇ ਟਾਈਮ 'ਤੇ ਸਖਤਾਈ ਕਰਨੀ ਹੈ ਅਤੇ ਕਿਹੜੇ ਟਾਈਮ 'ਤੇ ਨਿਮਰਤਾ ਨਾਲ ਕਰਨਾ। ਰਾਜ ਨੇ ਜਿਹੜੇ ਜਦੋਂ ਰਾਜ ਲੈਣਾ ਉਦੋਂ ਤੁਹਾਨੂੰ ਨੀਤੀ ਦੀ ਲੋੜ ਪੈਂਦੀ ਹੈ, ਬਿਨਾਂ ਨੀਤੀ ਤੋਂ ਰਾਜ ਨਹੀਂ, ਅਤੇ ਜੇ ਰਾਜ ਚਲਾਉਣਾ ਹੈ ਫਿਰ ਵੀ ਤੁਹਾਨੂੰ ਨੀਤੀ ਤੋਂ ਕੰਮ ਲੈਣਾ ਪੈਂਦਾ। ਇਹ ਭਾਈ ਤਾਰਾ ਸਿੰਘ ਬਾਦ ਨੀਤੀਵਾਦ ਹੈ। ਇਹਨੇ ਆਖਾਂ ਮੈਂ ਕੋਈ ਐਸਾ ਸੈਂਟਰ ਬਣਾਵਾਂ, ਕੇਂਦਰ ਬਣਾਵਾਂ, ਸੈਂਟਰ ਸ਼ਬਦ ਅੰਗਰੇਜ਼ੀ ਦਾ ਹੈ, ਕੇਂਦਰ ਕੋਈ ਐਸਾ ਬਣਾਵਾਂ ਜਿੱਥੇ ਮੇਰੇ ਗੁਰੂ ਦਾ ਪ੍ਰਚਾਰ ਵੀ ਹੋ ਸਕੇ, ਗੁਰੂ ਦੀ ਬਾਣੀ ਦਾ ਪ੍ਰਵਾਹ ਵੀ ਚੱਲ ਸਕੇ, ਜਿੱਥੇ ਲੋੜਵੰਦਾਂ ਨੂੰ ਮਦਦ ਵੀ ਮਿਲ ਸਕੇ ਅਤੇ ਉਚੇਚੇ ਤੌਰ 'ਤੇ ਜਿਹੜਾ ਜੰਗੀ ਖਾਲਸਾ ਹੈ ਉਹਦੇ ਨਾਲ ਤਾਲਮੇਲ ਬਣਿਆ ਰਹੇ। ਉਹ ਗਾਹੇ ਬਗਾਹੇ ਇੱਥੋਂ ਆ ਕੇ ਕੌਮ ਨੇ ਕੀ ਕਰਨਾ, ਕੌਮ ਦੇ ਭਵਿੱਖ ਵਾਸਤੇ ਕਿਹੜੇ ਫੈਸਲੇ ਕਰਨੇ ਨੇ, ਕੌਮ ਦੇ ਦੁਸ਼ਮਣਾਂ ਦੀ ਨਿਸ਼ਾਨਦੇਹੀ ਕਰਨੀ ਹੈ ਵੀ ਕੌਣ ਕੌਮ ਦਾ ਦੁਸ਼ਮਣ ਹੈ, ਕੌਮ ਦੇ ਹਮਦਰਦ ਕੌਣ ਨੇ, ਕਿਉਂਕਿ ਜੰਗੀ ਸਿਰ ਤੇ ਜੰਗਲਾਂ ਵਿੱਚ ਰਹਿੰਦੇ ਨੇ, ਰਾਤ ਬਰਾਤ ਦੇ ਕਿਤੇ ਨਿਕਲਦੇ। ਉਹਨਾਂ ਨਾਲ ਤਾਲਮੇਲ ਕਰਨ ਵਾਸਤੇ ਇਹਨੇ ਆਪਣੇ ਖੇਤਾਂ ਵਿੱਚ ਜਿਹੜੀ ਇਹਦੀ ਜੱਦੀ ਜ਼ਮੀਨ ਹੈ ਉੱਥੇ ਇਹਨੇ ਡੇਰਾ ਬਣਾ ਲਿਆ, ਗੁਰਦੁਆਰਾ ਬਣਾ ਲਿਆ, ਉੱਥੇ ਲੰਗਰ ਪੱਕਦਾ ਹੈ। ਹੁਣ ਕਿਉਂਕਿ ਅੱਜ ਦੇ ਤਾਲਮੇਲ ਵਾਸਤੇ ਸਾਡੇ ਕੋਲ ਮੋਬਾਈਲ ਨੇ, ਤੁਸੀਂ ਇੱਥੇ ਬੈਠੇ ਬੈਠੇ ਏਰੀਆ ਤਾਲਮੇਲ ਕਰ ਲਓ, ਸਾਰੀ ਗੱਲ ਦੱਸ ਸਕਦੇ ਹੋ, ਉੱਥੋਂ ਤੁਹਾਨੂੰ ਮੋਬਾਈਲ 'ਤੇ ਸਾਰੀ ਸੂਚਨਾ ਮਿਲ ਜਾਂਦੀ ਹੈ। ਹਾਲੇ ਇੰਡੀਆ ਅਤੇ ਪੰਜਾਬ ਰਹਿੰਦੇ ਲੋਕਾਂ ਨੂੰ ਬਾਹਰ ਵਿੱਚ ਪਤਾ ਲੱਗਦਾ ਵੀ ਘਟਨਾ ਵਾਪਰੀ ਹੈ ਅਤੇ ਸਾਨੂੰ ਇੱਥੇ ਪਹਿਲਾਂ ਪਤਾ ਲੱਗਦਾ, ਕਿਉਂਕਿ ਸਾਧਨ ਆ ਗਏ ਨੇ ਸਾਡੇ। ਇਹ ਸਾਧਨਾਂ ਨੇ ਸਾਡਾ ਤਾਲਮੇਲ ਆਪਸ ਵਿੱਚ ਬਣਾ ਕੇ ਰੱਖਿਆ ਹੋਇਆ, ਲੱਗਦਾ ਕਿ ਅਸੀਂ ਦੂਰ ਰਹਿੰਦੇ ਹਾਂ, ਰੋਜ਼ ਗੱਲਾਂ ਹੋ ਜਾਂਦੀਆਂ, ਪਰ ਕਿਸੇ ਵੇਲੇ ਕੋਈ ਵੀ ਸਾਧਨ ਨਹੀਂ ਸੀ, ਆਵਾਜਾਈ ਦੇ ਸਾਧਨ ਨਹੀਂ ਸੀ। ਹੁਣ ਜਿਹੜੇ ਸਿੱਖ ਜੰਗਲਾਂ ਵਿੱਚ ਰਹਿੰਦੇ ਨੇ ਉਹਨਾਂ ਨਾਲ ਤਾਲਮੇਲ ਕਿਵੇਂ ਬਣਾਇਆ ਜਾਏ, ਇਹਦੀ ਨੀਤੀ ਸੀ ਕਿ ਮੈਂ ਆਪਣੇ ਖੇਤਾਂ ਵਿੱਚ ਡੇਰਾ ਬਣਾ ਲਿਆ। ਆ ਥਾਂ ਥਾਂ 'ਤੇ ਜਿਹੜੇ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਬਣੇ ਨੇ ਨਾ, ਇਹ ਤਾਂ ਬਹੁਤ ਵਧੀਆ ਗੱਲਾਂ ਨੇ। ਹੁਣ ਤਾਂ ਸੁੱਖ ਨਾਲ ਇੱਕ ਪਿੰਡ ਵਿੱਚ ਪੰਜ ਪੰਜ ਸੱਤ ਸੱਤ ਵੀ ਬਣ ਗਏ, ਜਾਤਾਂ ਬੂਤਾਂ ਦੇ ਨਾਂ 'ਤੇ ਵੀ ਬਣ ਗਏ। ਮੈਂ ਇਹ ਗੱਲ ਕੱਚ ਨਹੀਂ ਕਰਾਂਗਾ, ਲੇਕਿਨ ਇਹ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਪਾਵਾਂ, ਕਿਉਂਕਿ ਇਹ ਸਾਡੇ ਵਿਰੋਧਾ ਭਾਸ ਦਾ, ਸਾਡੇ ਅੰਦਰ ਇੱਕ ਦੂਜੇ ਪ੍ਰਤੀ ਨਫ਼ਰਤ ਹੈ। ਅਸੀਂ ਕਹਿਣ ਲੱਗੇ ਮਿੰਟ ਵੀ ਨਹੀਂ ਲਾਉਂਦੇ, ਤੁਸੀਂ ਫਲਾਣਿਆਂ ਦੇ ਗੁਰਦੁਆਰੇ ਜਾਣਾ, ਗੁਰਦੁਆਰਾ ਤਾਂ ਗੁਰੂ ਦਾ ਹੈ, ਉੱਥੇ ਫਲਾਣੇ ਕੌਣ ਆ, ਇੱਥੇ ਮੈਂ ਸਾਈਨ ਆਫ ਫੰਡਾ ਨੂੰ ਕਿਸੇ ਪਾਉਣਾ ਸਵਾਲੀਆ ਉੱਤਰਿਆ, ਗੱਲ ਨੂੰ ਕੇਂਦਰਿਤ ਕਰ ਲਈਏ। ਹੁਣ ਇਹਨੇ ਤਾਲਮੇਲ ਬਣਾਉਂਦਾ, ਰਾਤ ਬਰਾਤ ਦੇ ਜੰਗਲ ਵਿੱਚ ਜਿਹੜੇ ਸਿੱਖ ਰਹਿੰਦੇ ਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਦੇ ਦਿੰਦਾ, ਅਤੇ ਰਾਤ ਬਰਾਤ ਉਹਨਾਂ ਨੂੰ ਜਦੋਂ ਮੌਕਾ ਮਿਲਦਾ, ਸਿਆਲ ਦੇ ਮਹੀਨੇ ਇਹ ਤਾਂ ਹਾਸੇ ਵੀ ਕਹਿੰਦਾ ਕਿ ਬਹੁਤ ਵੱਡੇ ਲੱਕੜ ਦੇ ਖੁੱਡ ਨੂੰ ਅੱਗ ਲਾ ਕੇ ਰੱਖਦਾ ਆਪਣੇ ਦਿਲ ਵਿੱਚ। ਜਿਹੜੇ ਜੰਗੀ ਸਿੰਘ ਨੇ ਜੰਗਲ 'ਚ ਰਹਿੰਦੇ ਨੇ, ਸਰਦੀ ਦੇ ਪ੍ਰਸ਼ਾਦ ਕੀਤੇ, ਕਈ ਵਾਰੀ ਉਹ ਰਾਤ ਅੱਧੀ ਰਾਤ ਆਉਂਦੇ ਨੇ ਅਤੇ ਅੱਗ ਦਾ ਸੇਕ ਸੇਕ ਕੇ ਉੱਥੋਂ ਪ੍ਰਸ਼ਾਦਾ ਪਾਣੀ ਛੱਕ ਕੇ ਫਿਰ ਜੰਗਲ। ਹੁਣ ਇਹ
ਹਕੂਮਤ ਦੀਆਂ ਅੱਖਾਂ ਵਿੱਚ ਰੜਕਣ ਲੱਗ ਗਿਆ। ਇਹਨਾਂ ਤੇ ਨਜ਼ਰਸਾਨੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਾਪਦਾ ਕਿ ਸਭ ਕੁਝ ਸ਼ੱਕੀ ਹੈ ਤੇ ਨੇੜੇ ਨਸ਼ਹਿਰੇ ਦਾ ਜਿਹੜਾ ਚੌਧਰੀ ਜੀ ਨੂੰ ਕਿਹਾ ਜਾਂਦਾ ਹੈ ਉਹਦਾ ਨਾਂ ਸਾਹਿਬ। ਹੁਣ ਮੈਂ ਨਸ਼ਹਿਰਾ ਫਿਰ ਇੱਕ ਵਾਰੀ ਇਹਨੂੰ ਕਲੀਅਰ ਕਰਦਿਆਂ, ਇਤਿਹਾਸਕਾਰ ਬੋਲਦੇ ਇਹ ਵੀ ਕਹਿੰਦੇ ਨੇ ਕਿ ਨਸ਼ਹਿਰਾ ਪੰਨੂਆ, ਲੇਕਿਨ ਇਹ ਨਸ਼ਹਿਰਾ ਜੇ ਤੁਸੀਂ ਉਹ ਪਿੰਡ ਵੇਖੇ ਹੋਣ ਪੜਾਣਾ ਤੇ ਘੁੱਸਾ ਪਿੰਡ ਦੇ ਉਸ ਇਲਾਕੇ ਦੇ, ਉਹਦੇ ਨੇੜੇ ਵੀ ਇੱਕ ਪਿੰਡ ਹੈ ਨਸ਼ਹਿਰਾ, ਇਹ ਚੌਧਰੀ ਉੱਥੇ ਦਾ ਵੀ ਆਖਿਆ। ਖੈਰ ਮੋਟੇ ਤੌਰ ਤੇ ਇਤਿਹਾਸ ਦੇ ਪੰਨਿਆਂ 'ਚ ਕੋਈ ਗੱਲ ਲਿਖੀ ਮਿਲਦੀ ਹੈ ਕਿ ਇਹ ਨਸ਼ਹਿਰੇ ਦਾ ਚੌਧਰੀ ਨਾ ਇਹਦਾ ਸਹਿਬ ਦਾ, ਕਿਉਂਕਿ ਉਦੋਂ ਸਮੇਂ ਦੀ ਸਰਕਾਰ ਨੇ ਜਾਂ ਲਾਹੌਰ ਦੇ ਸੂਬੇਦਾਰ ਨੇ ਕੋਈ ਚੌਧਰੀ ਨਿਯੁਕਤ ਕੀਤੇ ਸਨ, ਉਹਨਾਂ ਨੂੰ ਕੁਝ ਪਿੰਡਾਂ ਦੀ ਚੌਧਰ ਦਿੱਤੀ ਸੀ, ਉੱਥੋਂ ਦੇ ਮਾਲਕ ਹੁੰਦੇ ਸਨ, ਇੱਕ ਦੂਜੇ ਸ਼ਬਦਾਂ ਵਿੱਚ ਉੱਥੋਂ ਦੇ ਰਾਜੇ ਹੁੰਦੇ ਸਨ। ਜਿਵੇਂ ਮੱਸਾ ਰੰਗੜ ਹੈ ਇਹ ਮੰਡਿਆਲੇ ਦਾ ਚੌਧਰੀ ਸੀ, ਇਹਦੇ ਵਿੱਚ ਹਰ ਭਗਤ ਨੰਦਣੀਆਂ ਜਿਹੜਾ ਉਹ ਵੀ ਚੌਧਰੀ ਸੀ, ਰਾਮਾ ਸੀ ਜਿਹੜਾ ਰਾਮਾ ਰੰਧਾਵਾ ਕਿਹਾ ਜਾਂਦਾ ਉਹ ਵੀ ਚੌਧਰੀ ਸੀ, ਹਰਸ਼ਾ ਸੀਨਾ ਵੀ ਇਹ ਵੀ ਚੌਧਰੀ ਸੀ। ਇਹਨਾਂ ਵਿੱਚੋਂ ਕਿ ਚੌਧਰੀ ਇਹ ਸਾਹਿਬ ਰਾਏ, ਇਹਨੂੰ ਨਸ਼ਹਿਰੇ ਦਾ ਚੌਧਰੀ ਕਿਹਾ ਜਾਂਦਾ, ਇਹਨੇ ਸਿੱਖਾਂ ਨੂੰ ਮਾਰਦਾ ਇੱਕ ਨਵਾਂ ਤਰੀਕਾ। ਇੱਕੋ ਵਾਰ ਤੁਸੀਂ ਮੌਤ ਦੇ ਘਾਟ ਕਿਸੇ ਨੂੰ ਉਤਾਰ ਦਿਓ, ਇਹੀ ਮੌਤ ਨਹੀਂ ਹੁੰਦੀ, ਇੱਕ ਮੌਤ ਹੁੰਦੀ ਹੈ ਕਿ ਬੰਦੇ ਨੂੰ ਅੰਦਰੋਂ ਖਤਮ ਕਰ ਦਿੱਤਾ ਜਾਏ। ਜਿਵੇਂ ਸਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਇੱਕ ਬਚਨ ਤੁਸੀਂ ਕਹਿੰਦੇ ਹੋ ਨਾ, ਪੜ੍ਹਦੇ ਹੋ, ਉਹ ਕਹਿੰਦੇ ਸਨ ਮੈਂ ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਹੀ ਮੌਤ। ਜੇ ਤੁਹਾਡੀ ਜ਼ਮੀਰ ਮਰ ਗਈ, ਹੁਣ ਵਰਤਮਾਨ ਸਮੇਂ ਵਿੱਚ ਜਦੋਂ ਤੁਸੀਂ ਪੰਜਾਬ ਵਿੱਚ ਝਾਤੀ ਮਾਰੋਗੇ ਤੇ ਉੱਥੇ ਸਿੱਖਾਂ ਦੀ ਜ਼ਮੀਰ ਮਾਰ ਕਰਾਰੇ ਕਰ ਦਿੱਤੀ ਹੈ ਸਮੇਂ ਦੀ ਸਰਕਾਰ ਨੇ, ਕੁਝ ਹੋਈ ਜਾਵੇ ਉਹਨਾਂ ਨੂੰ ਕੋਈ ਫਰਕ ਨਹੀਂ। ਸਾਡੇ ਗੁਰੂ ਸਾਹਿਬਾਨ ਉੱਤੇ ਹਮਲਾ ਹੋ ਜਾਵੇ, ਗੁਰਬਾਣੀ ਉੱਤੇ ਹਮਲਾ ਹੋ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ। ਹਰਿਮੰਦਰ ਸਾਹਿਬ ਨੂੰ ਗੋਲੀਆਂ ਵੱਜੀ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ। ਅਕਾਲ ਤਖਤ ਸਾਹਿਬ ਢਾ ਦਿੱਤਾ ਜਾਏ, ਕੋਈ ਫਰਕ ਨਹੀਂ। ਨਿਰਦੋਸ਼ ਵਿਅਕਤੀ ਸਿੱਖ ਕਤਲ ਕਰ ਦਿੱਤੇ ਜਾਣ, ਕੋਈ ਫਰਕ ਨਹੀਂ, ਉਦਾਂ ਦੰਦ ਕਰਦੇ ਤੁਹਾਨੂੰ ਮਿਲ ਜਾਣਗੇ, ਕੌਮ ਪ੍ਰਤੀ ਉਹਨਾਂ ਦੀ ਕੋਈ ਸੋਚ ਨਹੀਂ। ਕਿਉਂਕਿ ਅੱਜ ਸਰਕਾਰ ਕਹਿੰਦੀ ਹੈ ਕਿ ਇਹਨਾਂ ਨੂੰ ਹਥਿਆਰਾਂ ਨਾਲ ਨਾ ਮਾਰੋ, ਹਥਿਆਰਾਂ ਨਾਲ ਮਾਰ ਕੇ ਤੇ ਬੜਾ ਯਤਨ ਕਰ ਲਿਆ, ਸਿੱਖ ਮਰੇ ਨਹੀਂ। ਹਰ ਤਰੀਕਾ ਬਣਾਇਆ ਨਾ, ਸਿਰਾਂ ਦੇ ਮੁੱਲ ਵੀ ਰੱਖੇ ਤੇ ਸਾਨੂੰ ਝੂਠੇ ਮੁਕਾਬਲਿਆਂ ਨੂੰ ਵੀ ਮਾਰਿਆ, ਲੇਕਿਨ ਸਿੱਖ ਨਹੀਂ ਮਰੇ। ਅੱਜ ਉਹ ਕਹਿੰਦੇ ਨੇ ਸਰੀਰਕ ਤੌਰ ਤੇ ਇਹਨਾਂ ਨੂੰ ਕੁਝ ਨਾ ਕਹੋ, ਬਸ ਇਹਨਾਂ ਦੇ ਅੰਦਰ ਜਿਹੜਾ ਗੈਰਤ ਦਾ ਇੱਕ ਆਪਣਾ ਸੰਸਾਰ ਹੈ, ਅਣਖ ਵਾਲੀ ਜਿਹੜੀ ਗੱਲ ਹੈ, ਇਹਦੇ ਵਿੱਚੋਂ ਅਣਖ ਖਤਮ ਕਰਦਾ। ਤੇ ਅਣਖ ਖਤਮ ਕਰਨ ਵਾਸਤੇ ਸਰਦਾਰ ਨੇ ਜਿਹੜੇ ਉਹ ਨਚਾਰ ਬਣਾ ਦਿੰਦੇ, ਕੌੜੀ ਗੱਲ ਹੈ, ਕਈਆਂ ਨੂੰ ਬੁਰੀ ਲੱਗੀ ਹੁੰਦੀ ਹੈ। ਮੈਂ ਮਨੋਰੰਜਨ ਦੇ ਵਰਖਲਾਫ ਨਹੀਂ, ਮੈਂ ਹੱਸਣ ਦੇ ਵਰਖਲਾਫ ਨਹੀਂ, ਲੇਕਿਨ ਸਰਦਾਰ ਨਚਾਰ ਕਿਵੇਂ ਬਣਦਾ, ਉਹ ਨੱਚਣ ਦੇ ਮੁਕਾਬਲੇ ਕਿਵੇਂ ਬਣਦਾ। ਹੁਣ ਆਪਾਂ ਸਾਰੇ ਵੱਡੇ ਛੋਟੇ ਭੈਣ ਭਰਾ, ਤੁਸੀਂ ਮੇਰੀਆਂ ਭੈਣਾਂ ਧੀਆਂ ਬੈਠੀਆਂ ਨੇ, ਅੱਜ ਕਿਸ ਮੁਕਾਮ ਤੱਕ ਅਸੀਂ ਚੱਲਦੇ? ਅੱਜ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਸਾਨੂੰ ਕੀ ਸੁਣਾ ਰਿਹਾ, ਕੀ ਦਰਸਾ ਰਿਹਾ, ਉਸ ਸੱਭਿਆਚਾਰ ਵਿੱਚ ਸਾਨੂੰ ਕੀ ਸੁਣਾਇਆ ਜਾ ਰਿਹਾ ਹੈ? ਜਦੋਂ ਤੁਸੀਂ ਉਹ ਵੇਖੋਗੇ ਟੈਲੀਵਿਜ਼ਨ ਦੀ ਸਕਰੀਨ 'ਤੇ ਕਦੇ ਵੇਖੋ ਕਿ ਕੀ ਤੁਹਾਨੂੰ ਦਿਖਾਇਆ ਜਾ ਰਿਹਾ, ਕਈ ਵਾਰ ਤੁਸੀਂ ਬੇਬਸ ਹੋ ਕੇ ਉੱਠ ਕਰਦੇ ਹੋ, ਕਿਉਂਕਿ ਮੀਡੀਆ ਦਾ ਯੁੱਗ ਹੈ, ਖਬਰਾਂ ਸੁਣਨ 'ਤੇ ਜੀ ਕਰਦਾ। ਜੇ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਦਾ ਕੀਰਤਨ ਆਉਂਦਾ, ਬਹੁਤ ਵੱਡਾ ਚੈਨਲ ਹੈ PTC ਜਿਹਨੂੰ ਕਿਹਾ ਜਾਂਦਾ, ਹਰਿਮੰਦਰ ਸਾਹਿਬ ਤੋਂ ਕੀਰਤਨ ਟੈਲੀਕਾਸਟ ਕਰਦੇ ਨੇ, ਅੱਜ ਅਸੀਂ ਜਦੋਂ ਇੱਥੇ ਬੈਠੇ ਦਰਸ਼ਨ ਦੀ ਦਾਰ ਕਰਦੇ ਹਾਂ, ਸਾਨੂੰ ਚਾਹ ਹੁੰਦਾ ਕਿ ਹਰਿਮੰਦਰ ਸਾਹਿਬ ਤੋਂ ਕੀਰਤਨ ਆ ਰਿਹਾ, ਅਸੀਂ ਸ਼ਰਧਾ ਨਾਲ ਕੀਰਤਨ ਸਰਵਣ ਕਰਦੇ ਹਾਂ, ਲੇਕਿਨ 4-5 ਘੰਟੇ ਕਹਿ ਦਿਓ ਸਵੇਰੇ ਤੇ ਸ਼ਾਮ ਦੇ 4-5 ਘੰਟੇ ਤੁਹਾਨੂੰ ਇਹ ਕੀਰਤਨ ਦਿਖਾ ਕੇ, ਕੀਰਤਨ ਸੁਣਾ ਕੇ, ਬਾਕੀ ਦੇ 18.5-19 ਘੰਟੇ ਕੀ ਦਿਖਾਉਂਦੇ ਨੇ, 19 ਘੰਟੇ ਤੁਹਾਨੂੰ ਕੀ ਦਿਖਾਇਆ ਜਾਂਦਾ, ਆਪਣੇ ਮਨ ਵਿੱਚ ਨਿਰਣਾ ਕਰਿਓ। ਜਦੋਂ ਕਿਸੇ ਕੌਮ ਨੂੰ ਖਤਮ ਕਰਨਾ, ਗੱਲ ਚੱਲੀ ਸੀ ਸਾਹਿਬ ਰਾਏ ਦੀ, ਉਹਨੇ ਜਿਹੜੀ ਨੀਤੀ ਬਣਾਈ, ਉਹਨੇ ਆਖਿਆ ਮੈਂ ਸਿੱਖਾਂ ਨੂੰ ਖਤਮ ਕਰਨਾ, ਮੈਦਾਨੇ ਜੰਗ ਵਿੱਚ ਮੈਂ ਸਾਹਮਣੇ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਬੜੇ ਬਹਾਦਰ ਨੇ, ਸਿੱਖ ਦੇ ਇਕੱਲਾ ਹੀ 1.25 ਲੱਖ ਲੜ ਲੈਂਦੇ, ਇਹਦੇ ਵਿੱਚ ਲੜਨ ਦਾ ਜਜ਼ਬਾ ਹੈ। ਜਦੋਂ ਕਦੇ ਧਰਮ ਨੂੰ ਖਤਰਾ ਹੋਵੇ, ਹੋਂਦ ਨੂੰ ਖਤਰਾ ਹੋਵੇ, ਇਹਦੇ ਮਰਦ ਦੀ ਪਰਵਾਹ ਨਹੀਂ ਕਰਦਾ, ਤੇ ਕਿਉਂ ਨਾ ਮੈਂ ਇਹਨਾਂ ਨੂੰ ਇਸ ਤਰੀਕੇ ਦਾ ਖਤਮ ਕਰਾਂ ਵੀ ਇਹ ਖਤਮ ਵੀ ਹੋ ਜਾਣ ਤੇ ਮੇਰੇ 'ਤੇ ਇਲਜ਼ਾਮ ਵੀ ਕੋਈ ਨਾ ਲੱਗੇ। ਮੈਂ ਕਿਵੇਂ ਖਤਮ ਕਰਨਾ, ਇਹਨਾਂ ਨੂੰ ਪਤਾ ਵੀ ਨਾ ਲੱਗੇ ਵੀ ਮੈਂ ਇਹਨਾਂ ਨੂੰ ਖਤਮ ਕਰਨਾ ਚਾਹੁੰਦਾ। ਉਹਦੀ ਨੀਤੀ ਐਸੀ ਹੈ ਵੀ ਖਤਮ ਕਰਦੇ ਨੇ ਸਿੱਖ, ਲੇਕਿਨ ਪਤਾ ਨਹੀਂ ਲੱਗਦਾ। ਤੇ ਅੱਜ ਦੇ ਹਾਲਾਤ ਜਦੋਂ ਵੇਖੋਗੇ ਸਿੱਖ ਕੌਮ ਦੇ, ਬਿਲਕੁਲ ਐਸੇ ਖਤਮ ਕਰਨ ਦੀ ਕਹਾਣੀ। ਸਾਡਾ ਦੁਸ਼ਮਣ ਹੈ ਜਿਹੜਾ ਚਾਹੁੰਦਾ ਕਿ ਸਿੱਖ ਹੀ ਖਤਮ ਹੋ ਜਾਏ, ਉਹਨੇ ਖਤਮ ਕਰਨ ਵਾਸਤੇ ਕੀ ਕੀਤਾ ਹੋਇਆ, ਖਤਮ ਕਰਨ ਵਾਸਤੇ ਹੁੰਦਾ ਕਿ ਕਿਸੇ ਕੌਮ ਵਿੱਚ ਫੁੱਟ ਪਾ ਦੇ। ਵੈਸੇ ਨੀਤੀ ਵਾਕਿਆ
ਕਿ ਕਿਸੇ ਕੌਮ ਨੂੰ ਜੇ ਬਰਬਾਦ ਕਰਨਾ ਹੈ, ਕਿਸੇ ਘਰ ਨੂੰ ਬਰਬਾਦ ਕਰਨਾ, ਫੁੱਟ ਪਾ ਲਓ ਉਹਦੇ ਵਿੱਚ। ਤੇ ਅੱਜ ਮੇਰੇ ਪੰਥ ਵਿੱਚ ਕਿੰਨੀ ਵੱਡੀ ਫੁੱਟ ਪਈ। ਇੱਕ ਬੰਦਾ ਦੂਜੇ ਬੰਦੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਦੂਜੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਗੁਰੂ ਸਾਡਾ ਇੱਕ ਹੈ, ਇੱਕੋ ਸ਼ਬਦ ਅਸੀਂ ਪੁਜਾਰੀ ਹਾਂ, ਇੱਕੋ ਕਲਗੀਧਰ ਪਾਤਸ਼ਾਹ ਦੇ ਬਖਸ਼ੇ ਖੰਡੇ ਬਾਟੇ ਦਾ ਅੰਮ੍ਰਿਤ ਅਸੀਂ ਪਾਨ ਕੀਤਾ, ਪਰ ਸਿੱਖ ਆਪਸ ਵਿੱਚ ਲੜ ਕੇ ਬਹਿ ਜਾਂਦੇ। ਇਹ ਦੁਸ਼ਮਣ ਦੀ ਚਾਲ ਹੈ ਨਾ ਵੀ ਇਹਨਾਂ ਵਿੱਚ ਪਹਿਲੇ ਸਭ ਤੋਂ ਜ਼ਿਆਦਾ ਫੁੱਟ ਪਾ ਦਿਓ, ਲੜਾ ਦਿਓ ਉਹਨਾਂ ਨੂੰ ਆਪਸ ਵਿੱਚ, ਡਿਵਾਈਡ ਐਂਡ ਰੂਲ। ਅਤੇ ਜੇ ਪੰਜਾਬ 'ਤੇ ਝਾਤੀ ਮਾਰੋਗੇ ਅੱਜ ਤੁਹਾਨੂੰ ਉਹਦਾ ਪਾਣੀ ਜ਼ਹਿਰੀਲਾ ਹੋ ਗਿਆ। ਕੁਦਰਤ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਸੀ। ਸਾਡਾ ਮੋਹ ਹੈ ਭਾਵੇਂ ਤੁਸੀਂ ਕੈਨੇਡਾ ਬੈਠੋ, ਮੈਂ ਇੱਥੇ ਬੈਠਾ, ਪਰ ਫਿਰ ਵੀ ਸਾਨੂੰ ਪੰਜਾਬ ਦਾ ਮੋਹ ਆਉਂਦਾ ਹੈ। ਜਦੋਂ ਪੰਜਾਬ ਦੀ ਖਬਰ ਆਉਂਦੀ ਹੈ ਨਾ, ਸਾਡੇ ਕੰਨ ਖੜੇ ਹੋ ਜਾਂਦੇ ਨੇ, ਪੰਜਾਬ 'ਚ ਕੀ ਹੋਇਆ। ਰਹਿੰਦੇ ਇੱਥੇ ਹਾਂ, ਜੋਬਾਂ ਇੱਥੇ ਕਰਦੇ ਹਾਂ, ਤਨਖਾਹਾਂ ਇੱਥੇ ਲੈਂਦੇ ਹਾਂ, ਪੈਨਸ਼ਨਾਂ ਇੱਥੇ ਲੈਂਦੇ ਹਾਂ, ਲੇਕਿਨ ਧਿਆਨ ਪੰਜਾਬ ਵਿੱਚ ਹੈ। ਕਿਉਂ? ਅਸੀਂ ਉੱਥੋਂ ਦੇ ਜੰਮਪਲ ਹਾਂ। ਜਿਹੜਾ ਬੰਦਾ ਜਿਹੜੀ ਧਰਤੀ 'ਤੇ ਜੰਮਿਆ ਹੁੰਦਾ, ਉਹ ਧਰਤੀ ਦਾ ਮੋਹ ਦੇ ਮਨ ਵਿੱਚ ਹੁੰਦਾ। ਜਿਹੜੇ ਬਜ਼ੁਰਗ ਪਾਕਿਸਤਾਨ ਤੋਂ ਆਏ ਨੇ ਨਾ, ਹੁਣ ਥੋੜ੍ਹੇ ਰਹਿ ਗਏ, ਜਿਹੜੇ ਪਾਕਿਸਤਾਨ ਤੋਂ ਆਏ ਨੇ, ਉਹ ਜਦੋਂ ਵੀ ਕਦੇ ਗੱਲ ਕਰਨਗੇ, ਉਹ ਕਹਿਣਗੇ ਸਾਡੇ ਉੱਧਰ ਬਾਹਰ ਵਿੱਚ, ਕਿਉਂਕਿ ਉੱਥੋਂ ਦੇ ਜੰਮਪਲ ਸਨ ਮੋਹ ਸੀ। ਮੈਂ ਪੰਜਾਬ ਦੀ ਧਰਤੀ 'ਤੇ, ਕਿਉਂਕਿ ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਸਿੱਖ ਬਹੁ ਗਿਣਤੀ ਵਿੱਚ ਨੇ, ਬਾਕੀ ਅਸੀਂ ਪੂਰੇ ਵਰਲਡ ਵਿੱਚ ਘੱਟ ਗਿਣਤੀ ਵਿੱਚ ਹਾਂ, ਅਤੇ ਘੱਟ ਗਿਣਤੀ ਆ, ਬਹੁਤੀ ਦੇਰ ਆਪਣੇ ਵਜੂਦ ਨੂੰ ਕਾਇਮ ਨਹੀਂ ਰੱਖ ਸਕਦੇ। ਕਈਆਂ ਨੂੰ ਗੱਲ ਸ਼ਾਇਦ ਨੈਗੇਟਿਵ ਪੱਖ ਤੋਂ ਲੱਗੇ ਕਿ ਮੈਂ ਨੈਗੇਟਿਵ ਪੱਖ ਤੋਂ ਬੋਲਦਾ, ਮੈਂ ਪੋਜ਼ੀਟਿਵ ਸੋਚਣੀ ਦਾ ਮਨੁੱਖ ਹਾਂ, ਨੈਗੇਟਿਵ ਸੋਚਣੀ ਦਾ ਨਹੀਂ। ਲੇਕਿਨ ਘੱਟ ਗਿਣਤੀਆਂ ਜਿਹੜੀਆਂ ਹੁੰਦੀਆਂ ਨੇ, ਯਾਦ ਰੱਖਿਓ, ਬਹੁਤੀ ਦੇਰ ਆਪਣੇ ਆਪ ਨੂੰ ਬਚਾ ਨਹੀਂ ਸਕਦੇ। ਪੰਜਾਬੀ ਦੀ ਇੱਕ ਖੌਤ ਹੈ ਵੀ ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਲਈ, ਕਿਉਂਕਿ ਜਿਹੜੀਆਂ ਬਹੁਤ ਗਿਣਤੀ ਕੌਮਾਂ ਹੁੰਦੀਆਂ ਨੇ, ਉਹਨੇ ਤੁਹਾਨੂੰ ਨਿਗਲ ਲਾਈ ਦੇਣੇ ਨਾਲ ਜਿੰਨਾ ਮਰਜ਼ੀ ਜੋੜ ਲਾ ਲਓ, ਤੁਸੀਂ ਆਪਣੇ ਆਪ ਨੂੰ ਬਚਾ ਨਹੀਂ ਸਕਦੇ। ਜਿੱਥੇ ਅਸੀਂ ਰਵਾਂਗੇ, ਕੁਦਰਤੀ ਤੌਰ 'ਤੇ ਸਾਡੇ ਬੱਚਿਆਂ 'ਤੇ ਉਹ ਪ੍ਰਭਾਵ ਪਏਗਾ ਹੀ ਪਏਗਾ, ਤੁਸੀਂ ਰੋਕ ਨਹੀਂ ਸਕਦੇ ਜਿੰਨਾ ਮਰਜ਼ੀ ਜੋੜ ਲਾ। ਹਾਂ, ਜਿੰਨਾ ਯਤਨ ਕਰ ਲਓਗੇ ਉਨੀ ਲਾਈਨ ਤਾਂ ਲੰਬੀ ਹੋ ਜਾਏਗੀ, ਸਮਾਂ ਤਾਂ ਜ਼ਿਆਦਾ ਲੱਗ ਜਾਏਗਾ, ਲੇਕਿਨ ਬਹੁਤ ਗਿਣਤੀ ਤੁਹਾਨੂੰ ਛੱਡੇਗੀ। ਜਿਹੜੇ 100 ਸਾਲ ਪਹਿਲਾਂ ਆਏ ਨੇ ਇੱਥੇ, ਤੁਸੀਂ ਉਹਨਾਂ ਨੂੰ ਕਈ ਵਾਰੀ ਵੇਖ ਨਹੀਂ ਸਕਦੇ, ਤੁਹਾਨੂੰ ਜਾਪਦੇ ਨਹੀਂ। ਇੱਥੇ ਮੈਂ ਕਈ ਵਾਰੀ ਬੱਚਿਆਂ ਨੂੰ ਬੈਠਿਆਂ ਗੱਲਾਂ ਕਰਦਾ ਹੁੰਦਾ, ਗੱਲਾਂ ਕਰਦੇ ਸੁਣਦਾ ਹੁੰਦਾ, ਮੇਰੀ ਆਦਤ ਹੈ, ਅਤੇ ਉਹ ਬੱਚੇ ਇੱਕ ਵੀ ਅੱਖਰ ਪੰਜਾਬੀ ਦਾ ਨਹੀਂ ਬੋਲਦੇ। ਦੇਖਣ ਨੂੰ ਲੱਗਦਾ ਹੁੰਦਾ ਸਾਡੇ ਸਿੱਖ ਬੱਚੇ ਨੇ ਇੱਕ ਅੱਖਰ ਵੀ ਪੰਜਾਬੀ ਦਾ ਨਹੀਂ ਬੋਲਦੇ ਆਪਸ ਵਿੱਚ, ਤੁਹਾਡੇ ਨਾਲ ਪੰਜਾਬੀ ਬੋਲਣਗੇ। ਹੌਲੀ ਹੌਲੀ ਇਹ ਵਜੂਦ ਹੈ ਜਿਹੜਾ ਸਾਡਾ ਸਰੂਪ, ਇਹ ਵੀ ਸਾਡੇ ਕੋਲ ਗੁਆਚ ਜਾਣਾ। ਗੱਲ ਲੰਬੀ ਨਾ ਹੋ ਜਾਏ, ਗੱਲ ਚੱਲਦੀ ਸੀ ਕਿ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਜਿਹੜਾ ਚੌਧਰੀ ਹੈ ਨਸ਼ਹਿਰੇ ਦਾ, ਇਹਨੇ ਤਰੀਕੇ ਬਣਾਏ। ਇਹਨੇ ਆਖਿਆ ਮੈਂ ਸਿੱਖਾਂ ਦੇ ਖੇਤਾਂ ਵਿੱਚ ਕੁਝ ਪੈਦਾ ਹੀ ਨਾ ਹੋਣ ਦਿੰਦਾ, ਜਿਹਨੂੰ ਕਿਹਾ ਜਾਂਦਾ ਇਕਨੋਮਿਕ ਤੌਰ 'ਤੇ ਕਿਸੇ ਕੌਮ ਨੂੰ ਮਾਰ ਦੇਣਾ, ਕਿਸੇ ਕੌਮ ਨੂੰ ਇਕਨੋਮਿਕ ਤੌਰ 'ਤੇ ਮਾਰ ਦੇਣਾ, ਆਰਥਿਕ ਤੌਰ 'ਤੇ ਕਮਜ਼ੋਰ ਕਰ ਦੇਣਾ, ਕਰਜ਼ਾਈ ਕਰ ਦੇਣਾ। ਜਦੋਂ ਕਿਸੇ ਕੌਮ ਨੂੰ ਕਰਦੇ ਨੇ, ਭਾਰਤ ਦੇ ਲੱਭਦੇ ਹੋਗੇ ਨਾ ਤੁਸੀਂ, ਹੌਲੀ ਹੌਲੀ ਉਹ ਕੌਮ ਖਤਮ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਰਜ਼ਾਈ ਬੰਦਾ ਆਪਣਾ ਧਰਮ ਨਹੀਂ ਬਚਾ ਸਕਦਾ, ਕਰਜ਼ਾਈ ਬੰਦੇ ਨੂੰ ਆਪਣਾ ਧਰਮ ਬਚਾਉਣਾ ਪਊਗਾ। ਤੇ ਅੱਜ ਜੇ ਪੰਜਾਬ ਦੇ ਜਿਵੇਂ ਕਰਜ਼ੇ ਦੀਆਂ ਵੰਡਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ, ਪੰਜਾਬ ਦੇ ਜਿਵੇਂ ਕਰਜ਼ੇ ਦੀਆਂ ਵੰਡਾਂ ਨੇ, ਕਹਿੰਦੇ ਨੇ ਨਾ ਹਰ ਬੰਦਾ ਜਿਹੜਾ ਬਣਦਾ ਉੱਥੋਂ ਦਾ ਫਾਈਨਾਂਸ ਮਿਨਿਸਟਰ, ਉਹ ਕਹਿੰਦਾ ਵੀ ਖਜ਼ਾਨਾ ਖਾਲੀ ਹੈ। ਇਹੀ ਗੱਲ ਹੁੰਦੀ ਹੈ ਨਾ, ਪਾਰਟੀ ਕੋਈ ਹੋਵੇ, ਆਪਾਂ ਪਾਰਟੀ ਨੂੰ ਕੋਈ ਨਹੀਂ ਲੈਣਾ। ਉਹ ਕਿਉਂ ਹੋ ਗਿਆ ਕਰਜ਼ੇ ਦੀਆਂ ਵੰਡਾਂ? ਕਿਉਂਕਿ ਇੱਕੋ ਹੀ ਸਟੇਟ ਹੈ ਪੰਜਾਬ ਜਿੱਥੇ ਅਸੀਂ ਬਹੁਤ ਗਿਣਤੀ ਮਿਲਦਾ, ਅਤੇ ਉਹ ਕਹਿੰਦੇ ਨੇ ਵੀ ਪੰਜਾਬ ਦੇ ਵਿੱਚੋਂ ਸਿੱਖਾਂ ਨੂੰ ਖਤਮ ਕਰਦਾ। ਜਿਹੜੀ ਸਟੇਟ ਹੈ ਇਹਨਾਂ ਦੀ, ਜਿਹੜੀ ਅਸਲ ਧਰਤੀ ਹੈ ਇਹਨਾਂ ਦੀ, ਜਿੱਥੇ ਇਹਨਾਂ ਦਾ ਹਰਿਮੰਦਰ ਸਾਹਿਬ ਹੈ, ਜਿੱਥੇ ਇਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਇੱਥੋਂ ਸਿੱਖਾਂ ਨੂੰ ਖਤਮ ਕਰੋ, ਅਤੇ ਉਹਦੇ ਲਈ ਇਹ ਸਾਰੀਆਂ ਚਾਲਾਂ ਚੱਲੀਆਂ ਹੁੰਦੀਆਂ। ਇਹ ਵਰਤਮਾਨ ਸਮੇਂ ਦੀ ਗੱਲ ਹੈ, ਡੈਮੋਕਰੇਟਿਕ ਸਿਸਟਮ ਵਿੱਚ। ਅਤੇ ਆ ਨਸ਼ਹਿਰੇ ਵਾਲਾ ਜਿਹੜਾ ਚੌਧਰੀ ਹੈ, ਇਹ ਕਿਵੇਂ ਸਿੱਖਾਂ ਨੂੰ ਖਤਮ ਕਰਦਾ ਹੈ? ਇਹਨੇ ਤਰੀਕਾ ਅਪਣਾਇਆ ਕਿ ਆਪਣੀਆਂ ਘੋੜੀਆਂ ਛੱਡ ਦਿੰਦਾ ਸਿੱਖਾਂ ਦੇ ਖੇਤਾਂ ਵਿੱਚ, ਤਾਂ ਕਿ ਸਿੱਖਾਂ ਦੇ ਖੇਤਾਂ ਵਿੱਚ ਜਿਹੜੀ ਫਸਲ ਉੱਗੀ ਹੈ, ਜੰਮੀ ਹੈ, ਪੈਦਾ ਹੋਈ ਹੈ, ਉਹਨੂੰ ਇਹ ਘੋੜੀਆਂ ਮਿਲ ਮਿਲ ਕੇ ਖਤਮ ਕਰ ਦੇਣ, ਸਿੱਖਾਂ ਦੇ ਖੇਤਾਂ ਵਿੱਚ ਫਸਲ ਨਾ ਹੋਵੇ। ਅਤੇ ਜਦੋਂ ਫਸਲ ਨਹੀਂ ਹੋਵੇਗੀ, ਇਹਨਾਂ ਦੇ ਘਰ ਦਾਣੇ ਨਹੀਂ ਆਉਣੇ, ਜਦੋਂ ਦਾਣੇ ਨਹੀਂ ਆਉਣਗੇ, ਇਹ ਭੁੱਖੇ ਮਰਦੇ ਮੇਰੇ ਇਲਾਕੇ ਵਿੱਚੋਂ ਚਲੇ ਜਾਣਗੇ। ਉਹਨਾਂ ਨੂੰ ਉਜਾੜ ਦੀ ਜੇ ਨੀਤੀ ਹੈ ਉਹਦੀ, ਉਹ ਕਿਵੇਂ ਸਿੱਖਾਂ 'ਤੇ ਜ਼ੁਲਮ ਕਰਦਾ ਅਤੇ ਸਿੱਖਾਂ ਨੂੰ ਕਿਵੇਂ ਖਤਮ ਕਰਨਾ ਚਾਹੁੰਦਾ, ਆਓ ਤੱਕੋ ਉਸ ਸਮੇਂ ਦਾ ਨਕਸ਼ਾ। ਗੱਬਦਾਰੀਆਂ ਨਸਤਰਾਂ ਵਿੱਚ ਦਾਸ ਦੇ ਢਾਡੀ ਸਾਥੀ ਭਾਈ ਹਰਦੀਪ ਸਿੰਘ ਖੈਰਾ ਗਿੱਦੜਵੇਡੀ, ਭਾਈ ਬੂਟਾ ਸਿੰਘ, ਭਾਈ ਰੂਪਾ ਅਤੇ ਸਰੰਗੀ ਮਾਸਟਰ ਭਾਈ ਸਤਨਾਮ ਸਿੰਘ ਲਾਲੀ ਵੀ ਦਾ ਤੁਹਾਡੇ ਸਾਹਮਣੇ ਕਿਉਂ ਕਰ ਲਿਆ।
ਆਪਣੇ ਸਿੱਖਾਂ ਨੂੰ ਖਤਮ ਕਰਨ ਵਾਸਤੇ ਇੱਕ ਅਜੀਬ ਨੀਤੀ ਪੜਾਈ ਹੈ ਕਿ ਮੈਂ ਕਿਸੇ ਤਰੀਕੇ ਇਹਨਾਂ ਨੂੰ ਆਪਣੇ ਇਲਾਕੇ ਵਿੱਚੋਂ ਖਤਮ ਕਰਨਾ ਤੇ ਇਸ ਇਲਾਕੇ ਵਿੱਚੋਂ ਨਿਕਲਣ ਵਾਸਤੇ ਮਜਬੂਰ ਕਰ ਦੇਣਾ। ਮੈਂ ਜ਼ਿਕਰ ਆਪਣੀ ਨਾ ਕਰ ਰਿਹਾ ਸੀ, ਇਕਨੋਮਿਕ ਤੌਰ ਤੇ ਕਿਸੇ ਵੀ ਕੌਮ ਦਾ ਮਜ਼ਬੂਤ ਹੋਣਾ ਉਹਦੇ ਵਾਸਤੇ ਜ਼ਰੂਰੀ ਹੈ ਕਿ ਤੁਹਾਡੇ ਕੋਲ ਚਾਰ ਛਿੱਲਣ ਹੋਣੇ ਚਾਹੀਦੇ ਨੇ। ਮੇਰੇ ਵੇਖਦਿਆਂ ਵੇਖਦਿਆਂ ਮੈਨੂੰ, ਕਿਉਂਕਿ ਪੰਜਾਬ ਦੀ ਧਰਤੀ ਨਾਲ ਮੈਂ ਬਹੁਤ ਲੰਬਾ ਸਮਾਂ ਉੱਥੇ ਰਿਹਾ, ਹੁਣ ਵੀ 6 ਮਹੀਨੇ ਲਾ ਕੇ ਉੱਥੋਂ ਵਾਪਸ ਪਰਤਿਆ। ਤੁਹਾਡੇ ਵਿੱਚੋਂ ਸ਼ਾਇਦ ਕਈਆਂ ਨੂੰ ਪਤਾ ਹੋਵੇਗਾ ਕਿ ਮੈਂ 26 ਸਾਲ ਕੋਆਪਰੇਟਿਵ ਡਿਪਾਰਟਮੈਂਟ ਵਿੱਚ ਜੋਬ ਕਰੀ ਹੈ। ਮੇਰੇ ਵੇਖਦਿਆਂ ਵੇਖਦਿਆਂ 1985 ਦੇ 4 ਅਪ੍ਰੈਲ ਨੂੰ ਮੈਂ ਨੌਕਰੀ ਕਰਨ ਲੱਗਿਆ ਸੀ ਅਤੇ 2011 ਦੇ 31 ਮਾਰਚ ਨੂੰ ਮੈਂ ਰਿਟਾਇਰਮੈਂਟ ਲੈ ਲਈ ਪ੍ਰੀਮਚੋਰ। ਮੇਰੇ ਵੇਖਦਿਆਂ ਵੇਖਦਿਆਂ ਕਿਸਾਨਾਂ ਦੇ ਜੁੰਮੇ, ਜਿਹਨੂੰ ਆਪਾਂ ਜ਼ਿਮੀਦਾਰ ਕਹਿ ਦਿੰਦੇ ਹਾਂ, ਇੰਨੀ ਤੇਜ਼ੀ ਨਾਲ ਕਰਜ਼ਾ ਵਧਿਆ। ਮੇਰੀ ਪਕੜ ਵਿੱਚ ਨਹੀਂ ਇਹ ਗੱਲ ਆਈ ਕਿਉਂਕਿ ਮੈਂ ਉੱਥੇ ਰਹਿੰਦਾ ਸਾਂ। ਮੇਰੇ ਵੇਖਦਿਆਂ ਵੇਖਦਿਆਂ ਕਰਜ਼ਾ, ਅੱਜ ਤੁਸੀਂ ਰੇਖਾ ਚੁੱਕਾ ਕਰਿਓ, ਹੁਣ ਤੁਹਾਡਾ ਕਾਫੀ ਸਾਰਾ ਪਰਿਵਾਰ ਪੰਜਾਬ ਰਹਿੰਦਾ ਕਿ ਜਿਹੜੇ ਬੰਦੇ ਕੋਲ 4 ਏਕੜ ਜ਼ਮੀਨ ਹਨ ਉਹਦੇ ਜੁੰਮੇ ਲਗਭਗ 25 ਤੋਂ 28 ਲੱਖ ਰੁਪਈਆ। 4 ਏਕੜ ਦੀ ਜੋ ਜ਼ਮੀਨ ਹੈ 20 ਲੱਖ ਦੀ ਤਾਂ ਉਹਦੀ ਪੱਕੀ ਲਿਮਿਟ ਬਣੀ ਹੋਈ, ਕੇਵਲ 3 ਜਾਂ 4% ਬੰਦੇ ਹੋਣਗੇ ਜਿਹਨਾਂ ਨੇ ਨਹੀਂ ਬਣਾਈ ਤੇ ਉਹਨਾਂ ਲਿਮਟਾਂ ਦੇ ਵਿਆਜ ਕਿੰਨਾ ਸੀ ਜਿਹੜਾ ਜ਼ਿਮੀਦਾਰਾਂ ਨੂੰ ਕਰਜ਼ਾ ਦਿੱਤਾ ਜਾਂਦਾ ਸੀ। ਹੁਣ ਕਰਜ਼ਾ ਤਾਂ ਇੱਥੇ ਵੀ ਸਾਰਿਆਂ ਨੇ ਲਿਆ ਹੋਇਆ, ਮਕਾਨਾਂ 'ਤੇ ਕਰਜ਼ਾ ਸਭ ਨੇ ਲਿਆ ਹੋਇਆ ਹੈ, ਮਕਾਨ ਥੋੜ੍ਹੇ ਬੰਦੇ ਨੇ ਜਿਹਨਾਂ ਨੇ ਫਰੀ ਨੇ, ਨਹੀਂ ਤਾਂ ਕਰਜ਼ਾ ਹੈ ਹੀ। ਪਰ ਇਹਨਾਂ ਨੇ ਵਿਆਜ ਕਿੰਨਾ ਰੱਖਿਆ ਹੋਇਆ, ਕਿਸੇ ਦਾ 2 ਪੁਆਇੰਟ ਜਿਹਨੂੰ ਆਪਾਂ 2 ਰੁਪਏ 35 ਪੈਸੇ ਕਹਿ ਦਿੰਦੇ ਹਾਂ, ਕਿਸੇ ਦਾ 2.5 ਸਾਲਾਨਾ, $100 ਅਤੇ $2.35 ਸਾਲ ਦੇ। ਤੇ ਉੱਥੇ ਮੇਰੇ ਵੇਖਦਿਆਂ ਵੇਖਦਿਆਂ ਜੋ ਮੈਂ ਵਿਆਜ ਲੈਂਦਾ ਰਿਹਾ ਸੁਸਾਇਟੀ ਦੇ ਵਿੱਚ 14.5 ਰੁਪਈਏ 100 ਰੁਪਈਏ ਦੀ, ਤੇ ਜੇ ਡਿਫਾਲਟਰ ਹੋ ਗਏ ਤੇ 17.5। ਹੁਣ ਤੁਸੀਂ ਅਨੁਮਾਨ ਲਾਓ, ਕਿਉਂਕਿ ਉਹਨਾਂ ਨੂੰ ਬਰਬਾਦ ਕਰਨਾ, ਨੀਤੀ ਐਸੀ ਬਣਾ ਦਿੱਤੀ ਕਿ ਜਿਹੜਾ ਤੂੰ ਇੰਨਾ ਵਿਆਜ ਲਓ ਕਿ ਵਿਆਜ ਹੀ ਨਾ ਦੇ ਸਕੇ, ਕਰਜ਼ੇ ਦੀ ਵੱਡਾ ਕਿਉਂ ਬਣਦਾ, ਕਰਜ਼ਾ ਦੇਣਾ ਪਾਪ ਨਹੀਂ। ਉਸ ਤੋਂ ਪਹਿਲਾਂ ਜਿਹੜੇ ਟਰਾਲੀਆਂ ਵਗੈਰਾ 'ਚ ਕਰਜ਼ਾ ਦਿੱਤਾ ਜਾਂਦਾ ਸੀ, ਤੁਹਾਨੂੰ ਪਤਾ ਕਿ ਜਿਹਨੂੰ ਟਰਾਲੀਆਂ ਬਣਾਉਣ ਵਾਲਿਆਂ ਨੇ ਕਿੰਨੇ % ਤੁਹਾਡੇ ਕੋਲ ਟੈਕਸ ਲਿਆ, ਸਾਰੀ ਰਕਮ ਫੁਰਤ ਬੁਰਤ ਕਰਕੇ ਰੱਖ। ਮੈਂ ਇਹ ਨਹੀਂ ਕਹਿੰਦਾ ਕਿ ਕਰਜ਼ਾ ਲੈਣਾ ਮਾੜਾ, ਕਰਜ਼ੇ ਨਾਲ ਹੀ ਇਸ ਵਿੱਚ ਤਰੱਕੀ ਦਾ ਆਧਾਰ ਬਣਦਾ। ਥੋੜ੍ਹੇ ਬੰਦੇ ਹੁੰਦੇ ਨੇ ਜਿਹਨਾਂ ਕੋਲ ਪੈਸਾ ਹੋਵੇ ਤੇ ਕੰਮ ਕਰ ਲੈਣ, ਨਹੀਂ ਤੇ ਕਾਮਯਾਬੀ ਹੋਏ ਜਿਹੜੇ ਕਰਜ਼ਾ ਲੈ ਕੇ ਸਮੇਂ ਸਿਰ ਮੋੜਦੇ ਰਹੇ। ਲੇਕਿਨ ਪੰਜਾਬ ਦੇ ਜਿਵੇਂ ਕਰਜ਼ੇ ਦੀਆਂ ਜਿਹੜੀਆਂ ਪੰਡਾਂ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ, ਹੁਣ ਜਿਹਦੇ ਕੋਲ 4 ਏਕੜ ਜ਼ਮੀਨ ਹੈ ਤੇ 25 ਲੱਖ ਰੁਪਈਆ, ਹੁਣ ਕਹਿਣ ਨੂੰ ਉਹਨੂੰ ਲੱਗਦਾ ਵੀ ਮੇਰੇ ਕੋਲ 4 ਏਕੜ ਨੇ, 1 ਏਕੜ ਤੇ 3 ਹੀ ਰਹਿ ਗਏ ਨਾ, ਕਿਉਂਕਿ 22-23 ਲੱਖ ਰੁਪਈਏ ਦਾ 1 ਏਕੜ ਦਾ ਰੇਟ ਆ ਉੱਤੇ, ਜਿਹਨੂੰ ਆਪਾਂ 8 ਕਰਾਲਾਂ ਦਾ ਕਹਿੰਦੇ ਹਾਂ, ਉਹਦਾ 22-23 ਲੱਖ ਰੇਟ ਰਹੇਗਾ, ਇਸ ਤੋਂ ਜ਼ਿਆਦਾ ਤਾਂ ਰੇਟ ਨਹੀਂ। ਅਤੇ 27-28 ਲੱਖ ਰੁਪਈਆ ਉਹਨੇ ਦੇਣਾ, ਬੈਂਕ ਦਾ ਦੇਣਾ, ਕਦੇ ਤਾਂ ਦੇਣਾ ਹੀ ਪੈਣਾ। ਹੁਣ ਜਦੋਂ ਤੁਸੀਂ ਵਿਆਜ ਵੇਖੋਗੇ, ਹੁਣ ਵੀ ਲਗਭਗ 11% ਦੇ ਨੇੜੇ ਤੇੜੇ ਅੱਜ ਵੀ ਇੱਕ ਵਿਆਜ ਲਿਆ ਜਾ ਰਿਹਾ ਜਿਹਨੂੰ ਲਿਮਟਾਂ ਦਾ ਵਿਆਜ ਕਿਹਾ ਜਾਂਦਾ। ਤੁਸੀਂ ਅਨੁਮਾਨ ਲਓ ਵੀ 20 ਲੱਖ ਦਾ ਕਿੰਨਾ ਬਣਦਾ, ਅਤੇ 3 ਏਕੜ ਵਿੱਚੋਂ ਜਾਂ 4 ਏਕੜ ਵਿੱਚੋਂ ਤੁਸੀਂ ਕਿੰਨੀ ਕਮਾਈ ਕਰ ਲਓ, ਤੁਹਾਡਾ ਵਿਆਜ 4 ਏਕੜ ਦੀ ਕਮਾਈ ਲਾ ਲਓ, ਠੇਕਾ ਲਾ ਲਓ, ਚਾਹੇ 50,000 ਰੁਪਏ ਏਕੜ ਦਾ ਲਾ ਲਓ, ਦੇਖ ਲਓ ਕਿੰਨਾ 4 ਏਕੜ ਦਾ ਬਣੇਗਾ, 2 ਲੱਖ ਦਾ ਬਣੇਗਾ, ਅਤੇ ਤੁਸੀਂ ਉੱਧਰ ਵਿਆਜ ਜੋੜ ਕੇ ਵੇਖੋ ਵੀ 25 ਲੱਖ ਦਾ ਕਿੰਨਾ ਬਣਦਾ, ਅਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਅਦਾ ਕਰੋਗੇ। ਕਿਵੇਂ ਮੁੜਦਾ, 50,000 ਤੋਂ ਜ਼ਿਆਦਾ ਦਾ ਕਮਾਈ ਖੇਤ ਵਿੱਚੋਂ ਤੁਸੀਂ ਕਰ ਨਹੀਂ ਸਕਦੇ। ਇੱਥੇ ਮੈਂ ਸਾਈਨ ਆਫ ਡੈਰੋਗੇਸ਼ਨ ਪਾਉਣਾ, ਹੌਲੀ ਹੌਲੀ ਅਸੀਂ ਹੌਲੀ ਹੌਲੀ ਖਤਮ ਕਰਦੇ ਕਿਨਾਰੇ ਵਰਗ ਨੂੰ, ਸਾਨੂੰ ਲੈ ਕੇ ਬੱਚੇ ਕੌਣ ਨੇ ਉੱਥੇ ਜਿਹਨਾਂ ਦਾ ਅੱਧਾ ਪਰਿਵਾਰ ਕੈਨੇਡਾ ਰਹਿੰਦਾ ਜਾਂ ਜਿਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਸਰਕਾਰੀ ਨੌਕਰੀ ਕਰਦਾ, ਉਹ ਬੱਚੇ। ਅਸੀਂ ਜ਼ਮੀਨਾਂ ਠੇਕੇ 'ਤੇ ਲੈ ਲਿਆ ਕਿ ਜਿਹੜੀਆਂ ਖੇਤੀਆਂ ਕੀਤੀਆਂ ਉਹ ਜ਼ਿਆਦਾ ਕਰਜ਼ੇ ਦੇ ਭਾਰ ਥੱਲੇ ਆ ਗਏ, ਕਿਉਂਕਿ ਖੇਤੀ ਕਿੱਤਾ ਲਾਹੇਮੰਦ ਕੀਤਾ ਨਹੀਂ। ਮੈਂ ਕੇਵਲ ਕੁੱਲ ਮਿਲਾ ਕੇ ਮੈਂ ਅੰਕੜੇ ਨਹੀਂ ਦੱਸ ਰਿਹਾ, ਮੈਂ ਤੁਹਾਨੂੰ ਕੇਵਲ ਇਹ ਗੱਲ ਬਾਰੇ ਸੂਚਿਤ ਕਰ ਰਿਹਾ ਕਿ ਪੰਜਾਬ ਵਿੱਚ ਜਿਹੜੇ ਸਿੱਖ ਰਹਿੰਦੇ, ਅਸੀਂ ਮੂਲ ਰੂਪ ਵਿੱਚ ਅਸੀਂ ਸਿੱਖ ਹਾਂ, ਬਹੁ ਗਿਣਤੀ ਅਸੀਂ ਸਿੱਖ ਹਾਂ, ਅਤੇ ਉਹਨਾਂ ਦਾ ਮਤਲਬ ਇਹ ਕਿਹਾ ਕਿ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਉਜਾੜ ਦੇ, ਭੁੱਖੇ ਮਰਦੇ ਆਪੇ ਕਿਤੇ ਜਾਣਗੇ। ਹੁਣ ਪਿਛੋਕੜ ਵਿੱਚ ਪਿੱਛੇ ਕੀ ਹੋਇਆ, ਜਦੋਂ ਜ਼ਮੀਨਾਂ ਮਹਿੰਗੀਆਂ ਸਨ, ਬੰਦਾ ਕਹਿੰਦਾ ਵੀ ਚਲੋ ਇੱਥੇ ਵੇਚ ਕੇ ਆਪਾਂ UP ਲੈ ਲੈਂਦੇ ਹਾਂ, ਕੋਈ ਕਹਿੰਦਾ ਵੀ ਆਪਾਂ ਉੱਤਰਾਖੰਡ ਲੈ ਲੈਂਦੇ ਹਾਂ, ਕੋਈ ਕਹਿੰਦਾ ਚਲੋ ਉੜੀਸਾ ਜਾ ਕੇ ਲੈ ਲਓ, ਮੱਧ ਪ੍ਰਦੇਸ਼ ਜਾ ਕੇ ਲੈ ਲਓ। ਮੈਂ ਮੰਨਦਾ ਹਾਂ ਕਿ ਜ਼ਮੀਨ ਤੁਸੀਂ ਉੱਥੇ 100 ਏਕੜ ਬਣਾ ਲਓਗੇ, ਕਿਉਂਕਿ ਉੱਥੇ ਜ਼ਮੀਨਾਂ ਸਸਤੀਆਂ ਨੇ, 100 ਏਕੜ ਜ਼ਮੀਨ ਲਓਗੇ ਨਾ। ਪਰ ਜਦੋਂ ਤੁਸੀਂ MP ਚਲੇ ਗਏ, ਮੱਧ ਪ੍ਰਦੇਸ਼ ਚਲੇ ਗਏ, 100 ਏਕੜ ਜ਼ਮੀਨ ਬਣਾ ਲਈ, ਲੇਕਿਨ ਉੱਥੇ ਤੁਹਾਡੇ ਜਿਹੜੇ ਬੱਚੇ ਨੇ ਨਾ, ਪ੍ਰੋਬਲਮ ਉਹੀ ਹੋ ਗਈ ਜਿਹੜੀ ਇੱਥੇ ਹੈ, ਜਿਹੜੇ ਉੱਥੇ ਤੁਹਾਡੇ ਬੱਚੇ ਨੇ ਨਾ, ਉਹ ਬਸ ਇੱਕ ਪੀੜ੍ਹੀ ਤੁਹਾਡੀ ਬੋਲੀ ਬੋਲਣਗੇ, ਅਗਲੀ ਪੀੜ੍ਹੀ ਉਹ ਹਿੰਦੀ ਬੋਲਣ ਲੱਗ ਪੈਣਗੇ, ਉਹਨਾਂ ਕੋਲ ਪੰਜਾਬੀ ਚੱਲ ਜਾਏਗੀ।
ਸਾਰਾ ਸੱਭਿਆਚਾਰ ਉਹਨਾਂ ਦਾ ਉੱਥੇ ਹੀ ਆ ਜਾਏਗਾ। ਉਹ ਅੱਧੇ ਕੋ ਧਰਮ ਨੂੰ ਮੰਨਣ ਲੱਗ ਜਾਣਗੇ, ਕਿਉਂਕਿ ਜਿਹੜਾ ਲੋਕਾਂ ਵਿੱਚ ਰਹਿਣਾ ਤੁਹਾਨੂੰ ਉਹਨਾਂ ਦੇ ਖੁਸ਼ੀ ਕਮੀ ਵੀ ਜਾਣਾ ਪੈਣਾ ਤੇ ਤੁਸੀਂ ਉਹਨਾਂ ਦੇ ਹੌਲੀ ਹੌਲੀ ਤਰੀਕੇ ਅਪਣਾ ਲੈਣਾ। ਜਦੋਂ ਵੀ ਪੰਜਾਬ ਦੇ ਬਾਹਰ ਤੁਸੀਂ ਜਾਓਗੇ ਉੱਥੇ ਤੁਹਾਨੂੰ ਸਿੱਖਾਂ ਦੇ ਰਹਿਣ ਸਹਿਣ ਦਾ ਢੰਗ ਤਰੀਕਾ, ਦਿੱਲੀ ਚਲੇ ਜਾਓ ਤੁਹਾਨੂੰ 50% ਸਿੱਖਾਂ ਦੇ ਮੱਥਿਆਂ ਉੱਤੇ ਤਿਲਕ ਲੱਗੇ ਮਿਲਣਗੇ, 50% ਗਾਲੇ ਮੱਥੇ ਮਿਲਣਗੇ ਤੁਹਾਨੂੰ। ਖਮਣੀ ਕਿਹਾ ਜਾਂਦਾ ਜਿਹਨੂੰ ਮੌੜੀ ਵੀ ਕਿਹਾ ਜਾਂਦਾ ਕਿਸੇ ਇਲਾਕੇ ਵਿੱਚ, ਤੁਹਾਨੂੰ ਉਹਨਾਂ ਦੇ ਸਿੱਖਾਂ ਦੇ ਗੁੱਟਾਂ ਦੀ ਬੰਨੀ ਮਿਲ ਜਾਏ, ਦੇਖਣ ਨੂੰ ਤੁਹਾਨੂੰ ਜਾਪਦਾ। ਅਸਲ ਵਿੱਚ ਉਹ ਕੀ ਹੈ, ਜਿਵੇਂ ਕਦੇ ਸਖੀ ਸਰਬਣੀਏ ਸਰਬੀ, ਅੱਧੇ ਮੁਸਲਮਾਨ ਬਣ ਗਏ ਅੱਧੇ ਇਹਨਾਂ ਦੇ ਬਣ ਗਏ। ਹੁਣ ਅਸੀਂ ਵੀ ਅੱਧੇ ਇਸ ਧਰਮ ਤੋਂ ਤਬਦੀਲ ਹੋਣੇ, ਕਿਉਂਕਿ ਸਾਡੀ ਆਪਣੀ ਤਰ੍ਹਾਂ ਦੀ ਇੱਕ ਕੈਟਾਗਰੀ ਹੈ, ਆਪਣੀ ਤਰ੍ਹਾਂ ਦਾ ਅਸੀਂ ਜਿਉਂਦੇ ਹਾਂ। ਕਿਉਂਕਿ ਪ੍ਰਸੰਗਾਂ ਪਰ ਤੁਰਿਆ ਕਿ ਸਿੱਖਾਂ ਨੂੰ ਨਵਾਬੀ ਕਿਵੇਂ ਮਿਲੀ, ਅਕਸਰ ਹਕੂਮਤ ਸਿੱਖਾਂ ਨੂੰ ਨਵਾਬੀ ਦੇਣ ਵਾਸਤੇ ਸਹਿਮਤ ਕਿਵੇਂ ਹੁੰਦੀ, ਉਹਦੀ ਪਿੱਠ ਭੂਮੀ ਵੀ ਜਿਹੜੀ ਕਹਾਣੀ ਵਾਪਰਦੀ ਹੈ ਉਹਨੂੰ ਆਪਾਂ ਰੱਬਿਆ ਹੋਇਆ। ਸਮਾਂ ਇੰਡੀਕੇਟ ਕਰਦਾ ਮੈਂ ਕਵਿਤਾ ਵੱਲ ਪੜ੍ਹਦਾ, ਕਿਉਂਕਿ 1:30 ਵਜੇ ਅਸੀਂ ਸਮਾਪਤੀ ਕਰ ਦੇਣੀ, ਉਸ ਤੋਂ ਬਾਅਦ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ। ਗੱਲ ਕਰਨੀ ਸੀ ਕਿ ਸਾਹਿਬ ਰਾਏ ਜਿਹੜਾ ਦੁਸ਼ਹਿਰੇ ਦਾ ਚੌਧਰੀ ਹੈ, ਸਿੱਖਾਂ ਨੂੰ ਖਤਮ ਕਰਦੇ ਆਪਣੀਆਂ ਘੋੜੀਆਂ ਸਿੱਖਾਂ ਦੇ ਖੇਤਾਂ ਵਿੱਚ ਛੱਡਦੇ, ਵੀ ਸਿੱਖਾਂ ਦੇ ਖੇਤਾਂ ਵਿੱਚ ਕੁਝ ਪੈਦਾ ਨਾ ਹੋਵੇ, ਜੇ ਪੈਦਾ ਹੋਵੇ ਤੇ ਮੇਰੀਆਂ ਘੋੜੀਆਂ ਮਿੱਧ ਦੇਣ, ਜਦੋਂ ਘਰ ਦਾਣੇ ਨਹੀਂ ਆਉਂਦੇ ਭੁੱਖੇ ਮਰਦੇ ਉੱਜੜ ਜਾਂਦੇ। ਹੁਣ ਸਿੱਖਾਂ ਨੇ ਜਦੋਂ ਵੇਖਿਆ ਵੀ ਸਾਹਿਬ ਰਾਏ ਦੀਆਂ ਘੋੜੀਆਂ ਸਾਡੇ ਖੇਤਾਂ ਦੀ ਬਰਬਾਦੀ ਕਰਦੀਆਂ ਨੇ, ਕਿਉਂਕਿ ਘੋੜੀ ਇੱਕ ਐਸੀ ਨਸਲ ਦਾ ਜਾਨਵਰ ਹੈ ਜਿਹੜਾ ਲਿਟਦਾ ਹੈ, ਮਿਹਨਤ ਦੀ ਲਿਟਦਾ ਹੈ, ਲਿਟ ਕੇ ਕਿੰਨਾ ਥਾਰਾ ਥਾਂ ਹੈ ਜਿਹੜਾ ਮਿਹਨਤ ਦਿੰਦਾ। ਹੁਣ ਜਿਹੜੇ ਪਿੰਡ ਤੋਂ ਆਏ ਨੇ ਆਪਾਂ ਨੂੰ ਪਤਾ ਵੀ ਘੋੜੀ ਤੇ ਗਧਾ ਕਿਸ ਤਰੀਕੇ ਨਾਲ ਲਿਟਦੇ ਨੇ, ਕਿਸ ਤਰੀਕੇ ਨਾਲ ਖੇਤਾਂ ਵਿੱਚ ਆਮ ਤੌਰ 'ਤੇ ਇਹਨਾਂ ਦੀ ਆਦਤ ਹੈ, ਇਹਨਾਂ ਦਾ ਸੁਭਾਅ ਹੈ। ਹੁਣ ਤੁਸੀਂ ਗੋਡੀ ਲਾ ਕੇ ਬੈਠਾ ਨਹੀਂ ਦੇਖੋਗੇ, ਉਹ ਹਮੇਸ਼ਾ ਲਿਟੇ ਕੇ ਲਿਟ ਕੇ ਆਪਣਾ ਥਕੇਵਾ ਲਾਉਂਦੇ, ਅਤੇ ਘੋੜੀ ਜਿੱਥੇ ਲਿਟ ਜਾਏ ਉਹ ਥਾਂ ਨੂੰ ਕਿਸ ਤਰੀਕੇ ਨਾਲ ਪ੍ਰੈਸ ਕਰ ਦਿੰਦੀ। ਤੇ ਸਿੱਖਾਂ ਦੇ ਆਖਾਂ ਵੀ ਚਲੋ ਆਪਾਂ ਸਾਹਿਬ ਰਾਏ ਨੂੰ ਕਹਿੰਦੇ ਹਾਂ ਵੀ ਆਪਣੀਆਂ ਘੋੜੀਆਂ ਬੰਨ ਲਿਆ ਕਰੇ, ਹੁਣ ਪਹਿਲਾ ਤਰੀਕਾ ਤਾਂ ਇਹੀ ਹੈਗਾ। ਮੈਂ ਕੱਲ੍ਹ ਵੀ ਇਹ ਗੱਲ ਕਰੀ ਸੀ ਕਿ ਇੱਕ ਸਾਡਾ ਰੂਪ ਪੇਸ਼ ਕਰ ਦਿੱਤਾ ਗਿਆ ਵੀ ਸਿੱਖ ਬੜੇ ਲੜਾਕੂ, ਇਹ ਲੜਾਕੇ ਕਦੋਂ ਬਣਦੇ, ਇਹ ਲੜਾਕੇ ਉਦੋਂ ਹੀ ਬਣਦੇ ਨੇ ਜਦੋਂ ਬੇਵਸੀ ਹੁੰਦੇ, ਪਹਿਲਾਂ ਇਹ ਲੜਾਕੇ ਨਹੀਂ, ਪਹਿਲਾਂ ਇਹ ਬਹੁਤ ਨਰਮ ਸੁਭਾਅ ਦੇ ਨੇ, ਬਹੁਤ ਦਿਆਨਤਦਾਰ। ਹੁਣ ਸਿੱਖਾਂ ਨੇ ਆਖਿਆ ਵੀ ਚਲੋ ਇਕੱਠੇ ਹੋ ਕੇ ਚੱਲਦੇ ਹਾਂ, ਆਪਣਾ ਚੌਧਰੀ ਹੈ, ਆਪਾਂ ਉਹਨੂੰ ਬੇਨਤੀ ਕਰ ਦਿੰਦੇ ਹਾਂ ਵੀ ਤੂੰ ਆਪਣੀਆਂ ਘੋੜੀਆਂ ਬੰਨ ਲੈ, ਇਹ ਤਰੀਕਾ ਨਾ ਵਧੀਆ ਤਰੀਕਾ, ਪਹਿਲਾਂ ਕਹਿ ਕੇ ਤਾਂ ਦੇਖ ਲਈਏ। ਸਮੇਂ ਦਾ ਚੌਧਰੀ ਹੈ, ਹਕੂਮਤ ਇਹਨੇ ਪਿੱਛੇ ਹੈ, ਸਰਕਾਰੀ ਦਰਬਾਰੇ ਦੀ ਪਹੁੰਚ ਹੈ, ਤੇ ਆਓ ਆਪਾਂ ਬੇਨਤੀ ਕਰਕੇ ਵੇਖ ਲੈਂਦੇ ਹਾਂ। ਤੇ ਉਹ ਇਕੱਠੇ ਹੋ ਕੇ ਗਏ, ਕਹਿਣ ਲੱਗੇ ਨੇ ਚੌਧਰੀ ਸਾਹਿਬ, ਰਾਜਾ ਜਿਹੜਾ ਹੁੰਦਾ ਉਹ ਪਰਜਾ ਦਾ ਪ੍ਰਤਿਪਾਲਕ ਹੁੰਦਾ, ਉਹਦੇ ਰਹਿਮੋ ਕਰਮ ਤੇ ਪਰਜਾ ਹੁੰਦੀ ਹੈ, ਤੁਹਾਨੂੰ ਬੇਨਤੀ ਕਰਨਾ ਆ ਕਿ ਤੁਹਾਡੀਆਂ ਘੋੜੀਆਂ ਨੇ ਜਿਹੜੀਆਂ ਉਹ ਸਾਡੇ ਖੇਤਾਂ ਦਾ ਨੁਕਸਾਨ ਕਰਦੀਆਂ ਨੇ, ਖੇਤਾਂ ਨੂੰ ਮਿੱਧਦੀਆਂ ਨੇ, ਫਸਲ ਨਹੀਂ ਪੈਦਾ ਹੋਣ ਦਿੰਦੀਆਂ, ਉਜਾੜ ਦਿੰਦੀਆਂ ਨੇ, ਤੁਸੀਂ ਆਪਣੇ ਨੌਕਰਾਂ ਨੂੰ ਕਹੋ ਕਿ ਘੋੜੀਆਂ ਬੰਨ ਲੈ, ਸਾਡੇ ਖੇਤਾਂ ਦੀ ਬਰਬਾਦੀ ਨਾ ਕਰਨ। ਤੋ ਅੱਗੋਂ ਜਿਹੜਾ ਜਵਾਬ ਸਾਹਿਬ ਰਾਏ ਨੇ ਦਿੱਤਾ ਉਹ ਕਵਿਤਾ ਵਿੱਚ ਆ ਜਾਣਾ। ਸਾਹਿਬ ਰਾਏ ਕਹਿੰਦਾ ਉਹ ਸਿੱਖੋ ਤੁਸੀਂ ਕਿਹੜੇ ਭਰਮ ਵਿੱਚ ਹੋ, ਤੁਸੀਂ ਕਹਿੰਦੇ ਮੈਂ ਘੋੜੀਆਂ ਬੰਨ ਲਵਾਂ, ਹਾਂ ਇੱਕ ਤਰੀਕੇ ਦਾ ਬੰਨ ਸਕਦਾ, ਆ ਜਿਹੜੇ ਤੁਹਾਡੇ ਸਿਰ ਤੇ ਕੇਸ ਨੇ ਨਾ, ਪਹਿਲਾਂ ਮੈਂ ਇਹਨਾਂ ਕੇਸਾਂ ਨੂੰ ਕਤਲ ਕਰਾਂਗਾ, ਇਹਨਾਂ ਦੇ ਵੱਟਾਂਗਾ ਰੱਸੀ, ਆ ਜਿਹੜੇ ਮੂੰਹ ਤੇ ਤੁਹਾਡੇ ਦਾੜੇ ਨੇ ਨਾ ਇਹ ਕਤਲ ਕਰਾਵਾਂਗਾ, ਤੁਹਾਡੇ ਕੇਸ ਤੇ ਦਾੜੀਆਂ ਕਤਲ ਕਰਾ ਕੇ ਫਿਰ ਇਹਨਾਂ ਕੇਸਾਂ ਦੇ ਰੱਸੇ ਵੱਟ ਕੇ ਫਿਰ ਮੈਂ ਘੋੜੀਆਂ ਬੰਨਾਂਗਾ। ਹੁਣ ਸਿੱਖਾਂ ਵਾਸਤੇ ਬੜਾ ਮਿਹਣਾ ਹੈ, ਤੇ ਸਾਹਿਬ ਰਾਏ ਚੌਧਰੀ ਸਿੱਖਾਂ ਨੂੰ ਜਿਵੇਂ ਚੁਣੌਤੀ ਦਿੰਦਾ ਵੀ ਤੁਹਾਡੇ ਕੇਸਾਂ ਦੇ ਰੱਸੇ ਵੱਟ ਕੇ ਮੈਂ ਘੋੜੀਆਂ ਬੰਨੀਆਂ ਨੇ, ਕੀ ਕਹਿੰਦਾ ਅੱਜ ਦੇ ਦੀਵਾਲੀ ਆਖਰੀ ਕਵਿਤਾ ਦਾਸ ਦਾ ਢਾਡੀ ਜੱਥਾ ਤੁਹਾਡੀ ਸੇਵਾ ਵਿੱਚ
ਅੱਜ ਬੰਨੂ ਕੱਲਾ ਸੀ ਬੇਲੋੜੀਆਂ ਕੇ ਸਮੇ ਬਣਾ ਕੇ ਰੱਸੇ ਬੰਨੂ ਘੋੜੀਆਂ ਕੇ ਸਮੇ ਬਣਾ ਕੇ ਰੱਸੇ ਬੰਨੂ ਘੋੜੀਆਂ ਕਿਉਂਕਿ ਇਹਦੇ ਵਿੱਚ ਸਾਡਾ ਸ਼ਾਨਾ ਬੱਤਾ ਵਿਰਸਾ ਲੁਕਿਆ ਹੋਇਆ ਹੈ। ਉਹ ਸਿੱਖ ਇਹੋ ਜਿਹੇ ਸਨ
ਉਮਰ ਤੇ ਕਾਬਿਲ ਸਨ ਉਹਨਾਂ ਦੀ ਸੋਚ ਸਿੱਖਾਂ ਪ੍ਰਤੀ ਕੀ ਸੀ ਨਿਰਣਾ ਕਰਨਾ ਹੁੰਦੇ ਕਿ ਅੱਜ ਦੇ ਹੁਕਮਰਾਨ ਦੀ ਸੋਚ ਸਿੱਖਾਂ ਪ੍ਰਤੀ ਕੀ ਹੈ ਉਹ ਸਿੱਖਾਂ ਨੇ ਉਸ ਹਕੂਮਤ ਦਾ ਕਿਵੇਂ ਟਾਕਰਾ ਕੀਤਾ ਤੇ ਅਸੀਂ ਹਕੂਮਤ ਦਾ ਕਿਵੇਂ ਟਾਕਰਾ ਕਰਨਾ ਅਸੀਂ ਆਪਣੀ ਵਜੂਦ ਨੂੰ ਕਿਵੇਂ ਬਚਾਉਣਾ ਹੈ ਕੱਲ੍ਹ ਦਿਨ ਦੇ ਦੀਵਾਨ ਵਿੱਚ ਫਿਰ ਇਸ ਲੜੀ ਨੂੰ ਅੱਗੇ ਤੋੜਨ ਦਾ ਯਤਨ ਕਰਾਂਗੇ ਅੱਜ ਲਈ ਅਰਦਾਸ ਸਮਾਂ ਮੰਜ਼ਰ ਤੇ ਪਹੁੰਚ ਗਿਆ ਹੁਣ ਭੁੱਲਾਂ ਦੀ ਖਿਮਾ ਆਪ ਜੀ ਨੇ ਬੇਹੱਦ ਪਿਆਰ ਬਖਸ਼ਿਸ਼ ਕੀਤਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੰਗਤ ਵਿੱਚ ਬਹੁਤ ਹੀ ਮਿੱਤਰ ਪਿਆਰੇ ਜਿਨ੍ਹਾਂ ਦੇ ਪਰਿਵਾਰਾਂ ਵਿੱਚ ਕਿੰਨੀ ਵਾਰੀ ਜਾਣ ਦਾ ਮੌਕਾ ਮਿਲਿਆ ਪਰਿਵਾਰਕ ਮੈਂਬਰਾਂ ਬਾਅਦ ਜਿਨ੍ਹਾਂ ਨਾਲ ਵਰਤਦਾ ਹਾਂ ਉਹਨਾਂ ਵੱਲੋਂ ਬੇਹੱਦ ਪਿਆਰ ਆਇਆ ਸਭ ਦਾ ਬਹੁਤ ਬਹੁਤ ਧੰਨਵਾਦ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਹਰ ਮਨਾਨ ਫਰਦੇ ਆਪ ਸਭਨਾਂ ਦੀਆਂ ਸ਼ੁਭਕਾਮਨਾਵਾਂ ਸ਼ੁਭ ਭਾਵਨਾਵਾਂ ਮਹਾਰਾਜ ਪੂਰੀਆਂ ਕਰਨ ਕਿਉਂਕਿ ਸਮਾਂ ਹੋ ਗਿਆ ਸੁਖਮਨੀ ਸਾਹਿਬ ਦਾ ਗੁਰੂ ਦੇ ਪਿਆਰੇ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਹੋਰਾਂ ਨੇ ਆਪ ਜੀ ਨੂੰ ਸੁਖਮਨੀ ਸਾਹਿਬ ਦਾ ਪਾਠ ਹੈ ਜਿਹੜਾ ਉਹ ਸਰਵਣ ਕਰਾਉਣਾ ਹੈ ਲੇਕਿਨ ਉਸ ਤੋਂ ਪਹਿਲਾਂ ਜੋ ਇਸ ਹਫ਼ਤੇ ਦੇ ਪ੍ਰੋਗਰਾਮ ਨੇ ਇਸ ਹਫ਼ਤੇ ਦੇ ਕਿਹੜੇ ਕਿਹੜੇ ਮੁੱਖ ਇਤਿਹਾਸ ਦਿਹਾੜੇ ਨੇ ਉਹ ਸਾਰੀ ਵਿਚਾਰ ਦਰਜਾ ਆਪ ਜੀ ਨਾਲ ਗੁਰੂ ਕੇ ਵਜ਼ੀਰ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਹੋਰਾਂ ਨੇ ਸਾਂਝੀ ਕਰਦੀ ਹੈ ਉਹਨਾਂ ਤੋਂ ਅਗਲਾ ਪ੍ਰੋਗਰਾਮ ਸਰਵਣ ਕਰੋ ਦਸਾਂ ਦੀ ਇੰਨੀ ਸੇਵਾ ਪ੍ਰਵਾਨ ਕਰੋ ਪੁਰਲਾ ਚੁੱਕਾ ਦੀ ਖਿਮਾ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।